ਪੀਸੀ 24 IPTV ਦੇ ਅੱਜ ਦੇ ਇਸ ਪ੍ਰੋਗਰਾਮ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਹੋਸਟ ਪਾਲ ਚੀਮਾ। ਸਾਡਾ ਹੁਣ ਜਿਹੜਾ ਕਨੈਕਸ਼ਨ ਬਣਿਆ ਰਹੂਗਾ ਕੋਈ ਘੰਟੇ ਕੁ ਵਾਸਤੇ। ਅੱਜ ਅਸੀਂ ਤੁਹਾਡੇ ਨਾਲ ਜਿਹੜੀ ਮੁੱਖ ਖਬਰ ਸਾਂਝੀ ਕਰਨੀ ਹੈ ਉਹ ਹੈਗੀ ਆ ਕਿ ਜਿਹੜੇ ਰੇਟਾਂ ਦੀ ਖਬਰ ਆਈ ਆ, ਜਿਹੜੇ ਬੈਂਕ ਆਫ ਕੈਨੇਡਾ ਨੇ ਹੋਲਡ ਕਰ ਦਿੱਤਾ, ਉਹ ਸਭ ਤੋਂ ਇੱਕ ਬੜੀ ਵਧੀਆ ਖਬਰ ਸੁਣਨਾ ਚਾਹੀਏ ਜੀ। ਦੇਖਣ 'ਚ ਆਇਆ ਕਿ ਲੋਕੀ ਬੜੇ ਖੁਸ਼ ਆ, ਉਤਸ਼ਾਹ ਹੈਗਾ ਲੋਕਾਂ ਨੂੰ। ਉਹਦੇ ਬਾਰੇ ਗੱਲਬਾਤ ਕਰਾਂਗੇ। ਮਾਰਕੀਟ ਦੇ ਕੁਛ ਨੰਬਰ ਸਾਡੇ ਕੋਲ ਆਏ ਸੀ, ਅਸੀਂ ਤੁਹਾਡੇ ਨਾਲ ਕੱਲ੍ਹ ਛੋਟਾ ਜਿਹਾ ਉਹਦਾ ਹਿੱਸਾ ਸ਼ੇਅਰ ਕੀਤਾ ਸੀਗਾ। ਉਹਦੇ ਬਾਰੇ ਥੋੜ੍ਹੀ ਜਿਹੀ ਡਿਟੇਲ 'ਚ ਗੱਲ ਕਰਨੀ ਚਾਹਾਂਗੇ ਅਤੇ ਉਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਲੋਕਲ ਖਬਰਾਂ ਨੇ ਉਹਦਾ ਤੁਹਾਡੇ ਨਾਲ ਥੋੜ੍ਹਾ ਬਹੁਤਾ ਜ਼ਿਕਰ ਕਰਾਂਗੇ। ਸੋ ਅਸੀਂ ਸਭ ਤੋਂ ਪਹਿਲਾਂ ਤਾਂ ਆਪਣੇ ਦਰਸ਼ਕਾਂ ਨੂੰ, ਜਿਹੜੇ ਸਾਡੇ ਪ੍ਰੋਗਰਾਮ ਨੂੰ ਬੜੀ ਸ਼ਿੱਦਤ ਨਾਲ ਦੇਖਦੇ ਆ, ਉਹਨਾਂ ਦਾ ਅਸੀਂ ਲੱਖ ਲੱਖ ਸ਼ੁਕਰੀਆ ਅਦਾ ਕਰਨਾ ਚਾਹਾਂਗੇ। ਦੂਸਰੀ ਗੱਲ ਜਿਹੜੀ ਆ ਉਹ ਇਹ ਹੈ ਕਿ ਜਿਹੜੇ ਸਾਡੇ ਦਰਸ਼ਕਾਂ ਦੇ ਅੱਜ ਜਨਮ ਦਿਨ ਮਨਾਏ ਜਾ ਰਹੇ ਆ, ਸਾਲਗਿਰਾ ਮਨਾਈ ਜਾ ਰਹੀ ਹੈ, ਐਨੀਵਰਸਰੀ ਮਨਾਈ ਜਾ ਰਹੀ ਹੈ, ਜਿਨ੍ਹਾਂ ਨੇ ਆਪਣੇ ਘਰਾਂ ਦੀਆਂ ਕਲੋਜ਼ਿੰਗਾਂ ਮਨਾ ਲਈਆਂ, ਕਰ ਲਿੱਤੀਆਂ, ਮਨਾ ਰਹੇ ਖੁਸ਼ੀਆਂ, ਜਿਨ੍ਹਾਂ ਦੇ ਪਰਿਵਾਰਾਂ 'ਚ ਇੱਕ ਨਵੇਂ ਇਨਸਾਨ ਦਾ ਆਗਮਨ ਹੋਇਆ ਜੀ, ਅਤੇ ਜਿਨ੍ਹਾਂ ਨੇ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸੁਰੱਖਿਅਤ ਕਰ ਲਿਆ, ਉਹਨਾਂ ਸਾਰਿਆਂ ਨੂੰ ਅਸੀਂ ਬਹੁਤ ਬਹੁਤ ਮੁਬਾਰਕ ਚਾਹਾਂਗੇ। ਪਰਮਾਤਮਾ ਸਾਨੂੰ ਇਸੇ ਤਰ੍ਹਾਂ ਖੁਸ਼ ਰੱਖੇ ਜੀ, ਅਤੇ ਤੁਸੀਂ ਇਹੀ ਖੁਸ਼ੀਆਂ ਜਿਹੜੀਆਂ ਆਂਢ ਗੁਆਂਢ 'ਚ ਵੰਡਦੇ ਰਹੋ। ਮਾਰਕੀਟ ਜਿਹੜੀ ਹੈਗੀ ਆ ਉਹ ਤੁਹਾਨੂੰ ਪਤਾ ਹੀ ਹੈ ਕਿ ਲੋਕੀ ਕਿੱਦਾਂ ਉਹਨੂੰ ਰਿਸਪੌਂਡ ਕਰਦੇ ਆ। ਤੁਸੀਂ ਵੀ ਉਸ ਮਾਰਕੀਟ ਦਾ ਹੀ ਹਿੱਸਾ ਹੋ, ਅਤੇ ਮੇਰਾ ਖਿਆਲ ਜੋ ਤੁਹਾਡੇ ਨਜ਼ਰ 'ਚ ਹੈ ਜੀ ਉਹੀ ਬਾਕੀ ਸਾਰੇ ਨਜ਼ਰ 'ਚ ਹੈ। ਸੋ ਬੇਸਿਕਲੀ you very much know the sentiment of people who are looking to buy or sell properties at this time of the year. ਬੈਂਕ ਆਫ ਕੈਨੇਡਾ ਨੇ ਰੇਟ ਨਹੀਂ ਚੇਂਜ ਕੀਤਾ। ਸਾਨੂੰ ਸਾਰਿਆਂ ਨੂੰ ਪਤਾ ਸੀ ਕਿ ਇਹਨੇ ਰੇਟ ਨਹੀਂ ਚੇਂਜ ਕਰਨਾ। ਇਹਦੇ ਬਾਰੇ ਬੜੀ ਦੇਰ ਤੋਂ ਗੱਲਾਂ ਵੀ ਸਾਡੇ ਸਾਹਮਣੇ ਆ ਰਹੇ ਸੀ ਕਿ ਬੈਂਕ ਜਿਹੜਾ ਥੋੜ੍ਹਾ ਜਿਹਾ ਰੇਟ ਨੂੰ ਹੋਲਡ ਕਰਕੇ ਰੱਖੂਗਾ, ਅਤੇ ਇਹ ਸ਼ਾਇਦ ਸਾਡੇ ਲਈ ਕੋਈ ਇੰਨਾ ਵੱਡਾ ਸਰਪ੍ਰਾਈਜ਼ ਬਣ ਕੇ ਨਹੀਂ ਆਇਆ। ਸੋ ਆਈ ਵੁੱਡ ਸੇ ਐਵਰੀਥਿੰਗ ਗੁੱਡ। ਬੈਂਕ ਆਫ ਕੈਨੇਡਾ ਦਾ ਹਿਸਾਬ ਉਹ ਹੈ ਕਿ ਗੱਲਾਂ ਤਾਂ ਬੜੀਆਂ ਕੌੜੀਆਂ ਕਰਦਾ, ਪਰ ਉਹਨੂੰ ਪਤਾ ਕਿ ਜੇ ਹੁਣ ਜ਼ਰਾ ਕੁ ਗਲਤ ਸਟੀਅਰਿੰਗ ਘੁਮਾਇਆ ਅਤੇ ਗੱਡੀ ਜਿਹੜੀ ਆ ਉਹ ਖੱਡ ਦੇ ਵਿੱਚ ਡਿੱਗ ਸਕਦੀ ਹੈ। ਸੋ ਜਿਹੜੀ ਰਿਪੋਰਟ ਆ ਉਹਨਾਂ ਨੇ ਵੀ ਲਿਖਿਆ ਕਿ ਜਿਸ ਤਰ੍ਹਾਂ ਇੱਕ ਸਖਤ ਬਾਪ ਜਾਂ ਸਖਤ ਮਾਂ ਪਰਿਵਾਰ ਨੂੰ ਕੰਟਰੋਲ 'ਚ ਕਰਕੇ ਰੱਖਦੀ ਹੈ, ਉਸੇ ਹੀ ਤਰ੍ਹਾਂ ਬੈਂਕ ਆਫ ਕੈਨੇਡਾ ਜਿਹੜਾ ਉਹਨੇ ਲੋਕਾਂ ਨੂੰ ਇਹ ਯਾਦ ਕਰਾਇਆ ਕਿ ਭਾਈ ਮੈਂ ਕੁਛ ਕਰ ਤਾਂ ਨਹੀਂ ਰਿਹਾ ਇਸ ਵਾਲੇ, ਮਾਫ ਕਰ ਰਿਹਾ ਤੁਹਾਨੂੰ, ਪਰ ਗੱਲ ਇਹ ਹੈ ਕਿ ਮੈਂ ਤੁਹਾਡੇ ਕੰਨ ਖਿੱਚਣ ਨੂੰ ਦੇਰ ਵੀ ਨਹੀਂ ਲਾਣੀ। ਇਹ ਉਹਦੀ ਹਮੇਸ਼ਾ ਇੱਕ ਲਾਈਨ ਹੁੰਦੀ ਹੈ ਹਰ ਰਿਪੋਰਟ ਦੇ ਵਿੱਚ। ਪਹਿਲਾਂ ਇਹ ਹਾਕਿਸ਼ ਅਪਰੋਚ ਰੱਖਿਆ ਕਰਦਾ ਸੀ, ਹੁਣ ਉਹ ਹਾਕਿਸ਼ ਤੋਂ ਉਹ ਜਿਹੜੀ ਅਪਰੋਚ ਹੈਗੀ ਆ ਉਹ ਬਣ ਗਈ ਹੈ ਡੋਵਿਸ਼, ਕਬੂਤਰ ਵਾਲੀ। ਚੁੱਪ ਕਰਕੇ ਬੈਠੇ ਰਹੋ, ਕਹਿ ਦਿਓ ਕਿ ਆਹ ਹੋ ਜਾਣਾ, ਉਹ ਹੋ ਜਾਣਾ। ਤੁਹਾਨੂੰ ਕੀ ਹੁਣ ਲੱਗਦਾ ਹੈ ਕਿ ਦਸੰਬਰ ਦੇ ਵਿੱਚ ਤਾਂ ਰੇਟ ਚੇਂਜ ਨਹੀਂ ਹੋਇਆ, ਅੱਗੇ ਜਾ ਕੇ ਇਹਦੇ ਉੱਤੇ ਕੀ ਬੈਂਕ ਕੋਈ ਹੋਰ ਤੋੜਪਨ ਕਰੂਗਾ ਕਿ ਨਹੀਂ ਕਰੂਗਾ? ਇਹ ਬੜੀ ਇੱਕ ਸਿਗਨੀਫਿਕੈਂਟ ਜਿਹੀ ਗੱਲ ਆ, ਕਿਉਂਕਿ ਅਸੀਂ ਹੁਣ 2024 ਦੇ ਵਿੱਚ ਪ੍ਰਵੇਸ਼ ਕਰਨ ਵਾਲੇ ਹਾਂ, ਅਤੇ ਇਹ ਸੁਣਨ 'ਚ ਆਇਆ ਕਿ 2024 ਦੇ ਵਿੱਚ ਕੋਈ 150 ਬੇਸਿਸ ਪੁਆਇੰਟ ਰੇਟ ਡਿੱਗ ਜਾਣਗੇ। 150 ਬੇਸਿਸ ਪੁਆਇੰਟ ਦਾ ਮਤਲਬ ਇਹ ਹੈ ਕਿ 2024 ਦੇ ਅੰਤ ਤੱਕ ਜਿਹੜਾ ਪਾਲਿਸੀ ਰੇਟ ਹੋਊਗਾ ਉਹ 3.5% 'ਤੇ ਆ ਜਾਊਗਾ। ਜਦੋਂ 3.5% 'ਤੇ ਆਏਗਾ ਤਾਂ ਉਹਦਾ ਮਤਲਬ ਇਹ ਹੈ ਕਿ ਵੇਰੀਏਬਲ ਰੇਟ ਮੌਰਗੇਜ ਜਿਹੜੀਆਂ ਨੇ ਉਹ ਬੜੀਆਂ ਹਲਕੀਆਂ ਹੋ ਜਾਣਗੀਆਂ। ਲੋਕਾਂ ਨੂੰ ਇੱਕ ਵਾਰੀ ਫੇਰ ਸੁੱਖ ਦਾ ਸਾਹ ਆ ਜਾਊਗਾ। ਉਹ ਕਹਿੰਦੇ ਆ ਕਿ ਬੇਸ਼ੱਕ ਬੈਂਕ ਇੱਕ ਸਖਤ ਪੇਰੈਂਟ ਵਾਂਗ ਕੰਮ ਕਰ ਰਹੇ ਆ, ਪਰ ਜਿਹੜੀ ਮਾਰਕੀਟ ਆ ਉਹ ਵੀ ਜਿਹੜੀ ਹੈ ਨਾ ਉਹਨਾਂ ਬੱਚਿਆਂ ਵਾਂਗ ਕੰਮ ਕਰ ਰਹੀ ਹੈ ਜਿਹੜੇ ਕਹਿੰਦੇ ਤੂੰ ਜੋ ਮਰਜ਼ੀ ਕਹਿ ਲੈ, ਅੱਜ ਤਾਂ ਸੁਧਰਨਾ ਨਹੀਂ ਗਾ। ਮਾਰਕੀਟ ਜਿਹੜੀਆਂ ਉਹ ਕਹਿੰਦੇ ਆ ਕਿ ਦੇ ਆਰ ਕੰਟੀਨਿਊਇੰਗ ਟੂ ਪ੍ਰਾਈਜ਼ ਇਨ ਸਬਸਟੈਂਸ਼ੀਅਲ ਆਡਸ ਆਫ ਰੇਟ ਕੱਟਸ ਸਟਾਰਟਿੰਗ ਐਜ਼ अर्ਲੀ ਐਜ਼ ਸੈਕਿੰਡ ਕੁਆਰਟਰ। ਠੀਕ ਹੈ ਜੀ, ਬੇਸ਼ੱਕ ਇਹ ਕਹਿ ਰਿਹਾ ਕਿ ਮੈਂ ਰੇਟ ਚੱਕ ਦਿਆਂਗਾ ਉੱਪਰ,
ਪਰ ਮਾਰਕੀਟ ਜਿਹੜੀ ਆ ਉਹ ਕਹਿੰਦੀ ਨਾ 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 ਨਾ, ਇਹ ਨਹੀਂ ਹੋਣ ਲੱਗਾ। ਇਹ ਜਿਹੜਾ ਸਾਡਾ ਬਾਪੂ ਹੈ ਨਾ, ਇਹ ਗਲਤ ਬੋਲ ਰਿਹਾ, ਇਹ ਰੇਟ ਘਟਣੇ ਹੀ ਘਟਣੇ ਆ। ਸੋ ਇਹ ਹੁਣ ਦੇਖਣ ਵਾਲੀ ਗੱਲ ਹੈ ਕਿ ਕਿਹੜਾ ਸਹੀ ਹੈ ਅਤੇ ਕਿਹੜਾ ਗਲਤ ਆ। ਵੈਸੇ ਮੈਂ ਵੀ ਮਾਰਕੀਟ ਦੇ ਨਾਲ ਹੀ ਸੋਚ ਰੱਖਦਾ ਕਿ ਜਿਹੜੇ ਰੇਟ ਹੈਗੇ ਆ ਉਹ ਨਹੀਂ ਵਧਣਗੇ, ਉਹ ਘਟਣਗੇ। ਸੋ ਬੈਂਚਮਾਰਕ ਰੇਟ ਜਿਹੜਾ ਉਹ 5% 'ਤੇ ਆ ਗਿਆ। ਜੁਲਾਈ ਤੋਂ 5% 'ਤੇ ਹੀ ਰੁਕਿਆ ਹੋਇਆ ਅਤੇ ਰੁਕਿਆ ਹੀ ਰਹੂਗਾ ਅਨਲੈਸ ਦੇ ਸਟਾਰਟ ਕਟਿੰਗ ਇਟ ਡਾਊਨ, ਜਿਹੜਾ ਕਿ ਐਕਸਪੈਕਟ ਕਰ ਰਹੇ ਆ ਕਿ ਮਾਰਚ ਜਾਂ April ਦੇ ਵਿੱਚ ਇਹ ਰੇਟ ਜਿਹੜੇ ਆ ਡਰੋਪ ਕਰਨੇ ਸ਼ੁਰੂ ਕਰ ਦੇਣੇ ਆ। ਠੀਕ ਹੈ ਜੀ। ਜਿਹੜੀ ਸਟੇਟਮੈਂਟ ਦਿੱਤੀ ਬੈਂਕ ਨੇ, ਉਹ ਕਹਿੰਦੇ ਆ ਕਿ ਹਾਲੇ ਕਿ ਜਿਹੜੇ ਹਾਈ ਇੰਟਰਸਟ ਰੇਟ ਹੈਗੇ ਆ ਉਹਨਾਂ ਨੇ ਲੋਕਾਂ ਦੀ ਖਰਚ ਕਰਨ ਦੀ ਜਿਹੜੀ ਕੈਪੈਸਿਟੀ ਆ ਉਹਨੂੰ ਇੱਕ ਕਿਸਮ ਦਾ ਰੋਕਿਆ ਹੋਇਆ ਅਤੇ ਨਾਲ ਹੀ ਜਿਹੜੀ ਇਕਨੋਮਿਕ ਗਰੋਥ ਵੀ ਰੋਕੀ ਹੋਈ ਹੈ। ਹਾਲੇ ਵੀ ਉਹ ਇਸ ਰਿਸਕ ਨੂੰ ਐਕਸੈਪਟ ਕਰਦਾ ਕਿ ਜੀ ਇਨਫਲੇਸ਼ਨ ਜਿਹੜੀ ਆ ਉਹ ਹਾਲੇ ਵੀ ਉੱਪਰ ਜਾ ਸਕਦੀ ਹੈ ਅਤੇ ਜੇ ਹੋ ਗਿਆ ਤਾਂ ਪੋਲਿਸੀ ਰੇਟ ਉੱਪਰ ਲੈ ਕੇ ਜਾਣ ਨੂੰ ਉਹਨਾਂ ਨੇ ਬਹੁਤ ਜ਼ਿਆਦਾ ਸੰਕੋਚ ਨਹੀਂ ਕਰਨਾ। ਉਹਨਾਂ ਨੇ ਕਹਿਣਾ ਠੀਕ ਆ, ਇਹਨੂੰ ਤਾਂ ਚੱਕ ਦਿਓ। ਜਿਹੜੀ ਕੋਰ ਇਨਫਲੇਸ਼ਨ ਹੈਗੀ ਆ ਉਹ 3.5 ਤੇ 4% ਦੇ ਵਿਚਕਾਰ ਪਿਛਲੇ ਮਹੀਨਿਆਂ ਦੇ ਵਿੱਚ ਟਿਕੀ ਹੋਈ ਹੈ। ਮਾਰਕੀਟ ਜਿਹੜੀਆਂ ਹੈਗੀਆਂ ਨੇ ਉਹ ਮਤਲਬ ਰੇਟ ਹਾਈਕ ਤੋਂ ਹੁਣ ਮੂਵ ਕਰ ਗਈਆਂ ਨੇ। ਬੇਸ਼ੱਕ ਜਿੰਨੀ ਮਰਜ਼ੀ ਥ੍ਰੈਟ ਕਰ ਲਏ, ਮਾਰਕੀਟ ਨੂੰ ਪਤਾ ਹੈ ਕਿ ਵੀ ਇਹ ਰੇਟ ਨਹੀਂ ਵਧਣ ਲੱਗੇ। ਇਹ ਸੈਂਟੀਮੈਂਟ ਅਸੀਂ ਹੋਮ ਬਾਇਰ ਹੋਮ ਸੈਲਰ ਦੇ ਵਿੱਚ ਵੀ ਦੇਖ ਰਹੇ ਹਾਂ, ਜਿਹੜੇ ਕਿ ਆਪਣੇ ਪ੍ਰਾਪਰਟੀਆਂ ਹੁਣ ਮਾਰਕੀਟ 'ਚ ਲੈ ਕੇ ਆ ਰਹੇ ਆ। ਉਹਨਾਂ ਨੂੰ ਪਤਾ ਕਿ ਹੁਣ ਰੇਟ ਜਿਹੜੇ ਆ ਮਕਾਨਾਂ ਦੇ ਵਧਣੇ ਸ਼ੁਰੂ ਹੋ ਜਾਣੇ ਆ। ਇੱਕ ਸੋਚ ਹੈ ਜੀ, ਹੁਣ ਕਿੰਨੇ ਵਧਣਗੇ ਇਹਦੇ ਬਾਰੇ ਵਕਤ ਹੀ ਦੱਸੂਗਾ ਕਿ ਉਹ ਕਿੰਨੇ ਉੱਪਰ ਜਾ ਸਕਦੇ ਆ, ਕਿਉਂਕਿ ਇਹ ਮਾਰਕੀਟ ਜਿਹੜੀ ਹੈ ਰੀਅਲ ਐਸਟੇਟ ਦੀ ਅਤੇ ਮੌਰਗੇਜ ਦੀ ਇੰਨੀ ਜ਼ਿਆਦਾ ਡਾਇਨਾਮਿਕ ਹੈਗੀ ਹੈ ਕਿ ਇਹਨੂੰ ਸਮਝਣਾ ਇੱਕਦਮ ਕੋਈ ਬੰਦਾ ਇਸ 'ਤੇ ਮਾਸਟਰ ਨਹੀਂ ਬਣ ਸਕਦਾ। ਚੰਗੇ ਭਲੇ ਇਕੋਨੋਮਿਸਟ ਜਿਹੜੇ ਹੈਗੇ ਆ ਉਹ ਵੀ ਕਈ ਵਾਰੀ ਬੜੇ ਹੈਰਾਨ ਹੋ ਜਾਂਦੇ ਆ ਕਿ ਅੱਛਾ ਇਹ ਅਨਾਊਂਸਮੈਂਟ ਹੋ ਗਈ ਹੈ। ਦੈਟ ਇਜ਼ ਅ ਪਾਰਟ ਆਫ ਦਾ ਗੇਮ। ਦਿਸ ਇਜ਼ ਹਾਊ economy works. This is how Bank of Canada works with an element of surprise. ਮਾਰਕੀਟ ਨੂੰ ਯਕੀਨ ਆ ਕਿ ਸਲੋ ਡਾਊਨ ਜਿਹੜੀ ਇਕਨੋਮਿਕ ਹੋ ਰਹੀ ਹੈ ਅਤੇ ਜਿਹੜੀਆਂ ਵੱਧਦੀਆਂ ਹੋਈਆਂ ਡੈਲਿਨਕੁਐਂਸਿਸ ਨੇ, ਜਿੱਥੇ ਲੋਕ 90 ਦਿਨ ਤੋਂ ਜ਼ਿਆਦਾ ਪੇਮੈਂਟ ਨਹੀਂ ਕਰ ਰਹੇ ਆਪਣੀ ਮੌਰਗੇਜ ਦੀ, ਠੀਕ ਹੈ, ਉਹ ਜੇ ਕੋਈ ਇਨਫਲੇਸ਼ਨ ਵਧਣ ਦਾ ਚਾਂਸ ਵੀ ਹੋਇਆ ਉਹਨੂੰ ਬੈਲੈਂਸ ਆਊਟ ਕਰ ਦੇਣਗੇ। ਬੈਂਕ ਦੀ ਉਹ ਔਕਾਤ ਨਹੀਂ ਇੰਨੀ ਹੋਣੀ ਕਿ ਰੇਟ ਨੂੰ ਉੱਪਰ ਲੈ ਕੇ ਜਾ ਸਕੇ। ਸੋ ਦਿਸ ਇਜ਼ ਵਾਟ ਦਾ ਸਕੋਪਸ ਆਰ। ਅਤੇ ਉਹ ਕਹਿੰਦੇ ਆ ਕਿ ਜਿਹੜਾ ਹੁਣ ਹੁੰਦਾ ਕਿ ਇਹ ਪੁਰਾਣਾ ਜਿਹੜਾ ਸਮਾਂ ਨਾ ਇਹ ਲੰਘ ਗਿਆ, ਇਸ ਕਰਕੇ ਬੈਂਕ ਆਫ ਕੈਨੇਡਾ ਇਹ ਧਮਕੀਆਂ ਦੇਣੀਆਂ ਬੰਦ ਕਰ ਦੇ ਕਿ ਅਸੀਂ ਚੱਕ ਦਾਂਗੇ। ਪ੍ਰਪੇਅਰ ਟੂ ਰੇਜ਼ ਇੰਟਰਸਟ ਰੇਟ ਔਰ ਪੋਲਿਸੀ ਰੇਟ, ਇਟ ਡਜ਼ਨਟ ਮੇਕ ਐਨੀ ਸੈਂਸ। ਸੋ ਕੋਈ ਨਹੀਂ ਲੱਗਦਾ ਕਿ ਰੇਟ ਉੱਪਰ ਜਾਣਾ। ਜਿਹੜੀਆਂ ਬੌਂਡ ਮਾਰਕੀਟਸ ਹੈਗੀਆਂ ਨੇ ਉਹ ਕਹਿੰਦੇ ਆ 33% ਚਾਂਸ ਆਫ ਹਾਫ ਏ ਪੁਆਇੰਟ ਕੱਟ ਬਾਈ ਮਾਰਚ। ਬੌਂਡ ਮਾਰਕੀਟ ਡਿਟਰਮਿਨ ਕਰਦੀ ਹੈ ਤੁਹਾਡਾ ਆਪਣਾ ਫਿਕਸਡ ਰੇਟ ਨੂੰ। ਫਿਕਸਡ ਰੇਟ ਜਿਹੜਾ ਉਹ ਬੌਂਡ ਮਾਰਕੀਟ ਦੇ ਉੱਤੇ ਬੇਸਡ ਹੈਗਾ ਅਤੇ ਜਿਹੜੀ 33% ਬੌਂਡ ਮਾਰਕੀਟ ਜਿਹੜੀ ਹੈ ਇਹ ਰਫਲੀ 33% ਚਾਂਸ ਦੇ ਰਹੇ ਹੈ ਕਿ 50 ਬੇਸਿਸ ਪੁਆਇੰਟ ਇਹ ਕੱਟ ਕਰੂਗੀ ਬਾਈ ਮਾਰਚ। ਸਤੰਬਰ ਤੱਕ ਉਮੀਦ ਕੀਤੀ ਜਾ ਰਹੀ ਹੈ ਕਿ 19% ਚਾਂਸ ਆਫ ਬੈਂਕ ਆਫ ਕੈਨੇਡਾ ਕਟਿੰਗ ਰੇਟ ਹੈਗਾ ਸਤੰਬਰ ਤੱਕ। ਕਟਿੰਗ ਰੇਟ ਬਾਈ 125 1.25%, ਜਦ ਕਿ ਬੈਂਜਾਮਿਨ ਟਾਲ ਆਫ CABC ਬਹੁਤ ਹੀ ਇੱਕ ਸੀਨੀਅਰ ਇਕੋਨੋਮਿਸਟ ਹੈ ਜੀ, ਉਹਨਾਂ ਨੇ ਕਿਹਾ ਕਿ ਜੀ 150 ਬੇਸਿਸ ਪੁਆਇੰਟ 2024 ਦੇ ਵਿੱਚ ਕੱਟੇ ਜਾਣੇ ਆ। ਸੋ 25 ਪੁਆਇੰਟ ਉਹ ਅੱਗੇ ਆ। ਜਿਹੜੇ ਵੱਡੇ ਬੈਂਕ ਹੈਗੇ ਆ ਉਹ ਦੇਖ ਰਹੇ ਆ, ਉਹਨਾਂ ਨੂੰ ਲੱਗਦਾ ਕਿ ਜੀ ਓਵਰਨਾਈਟ ਟਾਰਗੇਟ ਰੇਟ ਜਿਹੜਾ ਉਹ 5% ਤੋਂ 4% ਦੇ ਵਿੱਚ ਆ ਜਾਣਾ 2024 'ਚ, ਜਦ ਕਿ ਬੈਂਜਾਮਿਨ ਟਾਲ ਇਹ ਕਹਿ ਰਿਹਾ ਕਿ ਇਹ 3.5%। ਅਤੇ ਬੈਂਜਾਮਿਨ ਟਾਲ ਦੇ ਨਾਲ ਦੂਸਰਾ ਬੈਂਕ ਜਿਹੜਾ ਹੈਗਾ ਉਹ ਹੈਗਾ TD। CABC ਐਂਡ TD ਉਹ ਫੋਰਕਾਸਟ ਕਰਦੇ ਆ ਕਿ 150 ਬੇਸਿਸ ਪੁਆਇੰਟ ਇੰਟਰਸਟ ਰੇਟ ਘੱਟ ਜਾਣਾ। ਸੋ ਹੈਂਗ ਇਨ ਦੇਅਰ ਅ ਬਿਟ ਲੌਂਗਰ ਹੋਮ ਓਨਰਸ, ਥਿੰਗਸ ਆਰ ਗੋਇੰਗ ਟੂ ਗੈਟ ਬੈਟਰ ਵੈਰੀ ਵੈਰੀ ਸੂਨ। ਹੋ ਗਿਆ ਜੋ ਹੋਣਾ ਸੀਗਾ। ਸਕੋਸ਼ੀਆ ਬੈਂਕ ਦੇ ਇਕੋਨੋਮਿਸਟ ਹੈਗੇ ਨੇ ਜੀ ਡੈਰਕ ਹੋਲਟ, ਉਹਨਾਂ ਨੇ ਕਿਹਾ ਕਿ ਬੈਂਕ ਵਿਲ ਨੀਡ ਟੂ ਕੀਪ ਦ ਮਾਰਕੀਟਸ ਅਗਰੈਸਿਵ ਰੇਟ ਕੱਟ ਪ੍ਰਾਈਸਿੰਗ ਇਨ ਚੈੱਕ, ਅਦਰਵਾਈਜ਼ ਦੇ ਆਰ ਐਟ ਰਿਸਕ ਆਫ ਰਿਪੀਟਿੰਗ ਵਾਟ ਹੈਪਨਡ ਅਰਲੀਅਰ ਦਿਸ ਪਾਸਟ ਸਪਰਿੰਗ ਆਲ ਓਵਰ।
ਜਿਹੜੇ ਅਗਰੈਸਿਵ ਰੇਟ ਕੱਟ ਦੇ ਉੱਤੇ ਥੋੜ੍ਹਾ ਜਿਹਾ ਕਹਿੰਦੇ ਕੰਟਰੋਲ ਰੱਖ ਕੇ ਚੱਲਣ, ਇਹਦਾ ਪੰਗਾ ਪੈ ਸਕਦਾ, ਬਾਕੀ ਸਾਰਾ ਕੁਝ ਹੋ ਸਕਦਾ। ਠੀਕ ਹੈ। ਸੋ ਕਹਿੰਦੇ ਬੌਂਡ ਯੀਲਡ ਜੇ ਗਿਰ ਗਈ 3% ਤੋਂ ਥੱਲੇ ਵਿੰਟਰ ਦੇ ਵਿੱਚ, ਉਹਦੇ ਨਾਲ ਕੀ ਹੋ ਸਕਦਾ ਕਿ ਇਨਫਲੇਸ਼ਨਰੀ ਪ੍ਰੈਸ਼ਰ ਜਿਹੜੇ ਆ ਉਹ ਵੱਧ ਸਕਦੇ ਆ। ਠੀਕ ਹੈ। ਦੂਸਰੇ ਪਾਸੇ ਹਾਊਸਿੰਗ ਬੂਮ ਜਿਹੜਾ ਉਹ ਆ ਸਕਦਾ ਅਤੇ ਉਹਦੇ ਨਾਲ ਹਰ ਪਾਸੇ ਜਿਹੜਾ ਅਸਰ ਪਾਊਗਾ, ਇਨਫਲੇਸ਼ਨ ਫਿਰ ਵੱਧ ਸਕਦੀ ਹੈ। ਹੁਣ ਇਹ ਇੰਨਾ ਇੰਟਰੀਕੇਟ ਮਸਲਾ ਹੈ ਕਿ ਹੁਣ ਸਮਝ ਨਹੀਂ ਆਉਂਦੀ ਕਿ ਇਹਦਾ ਕੀ ਇਲਾਜ ਕੀਤਾ ਜਾਏ। ਜਿਹੜੇ ਇਨਫਲੇਸ਼ਨ ਦੇ ਲੋਕਾਂ ਦੇ ਮਨ ਦੇ ਵਿੱਚ ਸ਼ੰਕੇ ਹੈਗੇ ਆ, ਉਹਦੇ ਕਰਕੇ ਹੀ ਬੈਂਕ ਆਫ ਕੈਨੇਡਾ ਜਿਹੜਾ ਉਹ ਹੋਲਡ ਲੰਬੇ ਸਮੇਂ ਤੱਕ ਰੱਖ ਸਕਦਾ। ਠੀਕ ਹੈ। ਉਹ ਕਹਿੰਦੇ ਆ ਹਰ ਕੋਈ ਨਹੀਂ ਦੇਖਦਾ ਕਿ ਬੈਂਕ ਆਫ ਕੈਨੇਡਾ ਜਿਹੜਾ ਉਹ ਇੰਨੀ ਤੇਜ਼ੀ ਨਾਲ ਰੇਟ ਕੱਟ ਕਰੂਗਾ। RBC ਦਾ ਖਿਆਲ ਹੈ ਕਿ ਫਸਟ ਰੇਟ ਕੱਟ ਜਿਹੜਾ ਉਹ 2024 ਦੇ ਸੈਕਿੰਡ ਹਾਫ 'ਚ ਡਿਲੀਵਰ ਹੋਊਗਾ। ਪਹਿਲਾਂ ਤਾਂ ਮਾਰਚ ਅਪ੍ਰੈਲ ਦੀ ਗੱਲ ਹੋ ਰਹੀ ਸੀ ਕਿ ਹੁਣ ਜੁਲਾਈ ਤੱਕ ਆਪਾਂ ਚਲੇ ਗਏ ਹਾਂ, ਜੂਨ ਜੁਲਾਈ ਤੱਕ। ਕਹਿੰਦੇ ਆ ਸੌਫਟ ਟ੍ਰੈਂਡ ਇਨ ਕੰਜ਼ਿਊਮਰ ਸਪੈਂਡਿੰਗ ਐਂਡ ਲੇਬਰ ਮਾਰਕੀਟ ਡੇਟਾ ਆਰ ਸਟਿਲ ਕੰਸਿਸਟੈਂਟ ਵਿਦ a mild economic downturn and are expected to be extended into early 2024 alongside more easing in inflationary pressures। ਇਹ ਜਿਹੜੀ ਹੈ RBC ਦੀ ਸਟੇਟਮੈਂਟ ਹੈ। ਸੋ ਕਹਿੰਦੇ ਆ ਕਿ the Bank of Canada will be cautioning against pivoting to rate cuts too quickly। ਸੋ ਇਸੇ ਤਰ੍ਹਾਂ ਹੀ ਇੱਕ ਸ਼ਖਸ ਨੇ ਜੀ, ਟੋਨੀ ਸਟਿਲੋ, ਆਕਸਫੋਰਡ ਇਕੋਨੋਮਿਸਟ ਤੋਂ, ਕਹਿੰਦੇ ਜੀ ਅਸੀਂ ਐਕਸਪੈਕਟ ਕਰਦੇ ਹਾਂ ਕਿ ਬੈਂਕ ਆਫ ਕੈਨੇਡਾ ਜਿਹੜਾ ਉਹ ਇੰਟਰਸਟ ਰੇਟ ਨੂੰ ਹੋਲਡ ਰੱਖੂਗਾ ਅਨਟਿਲ ਮਿਡ ਨੈਕਸਟ ਈਅਰ। ਠੀਕ ਹੈ। ਜਦੋਂ ਐਵੀਡੈਂਸ ਇੰਨਾ ਕੁ ਇਕੱਠਾ ਹੋ ਜਾਊਗਾ ਕਿ ਜਿਹੜੀ ਇਨਫਲੇਸ਼ਨ ਹੈਗੀ ਆ, ਜੋ ਮਰਜ਼ੀ ਲੋਕੀ ਰੌਲਾ ਪਾਈ ਜਾਣ, ਇਹ ਥੱਲੇ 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 ਇਹ ਜਾਊਗੀ। ਫਿਲਹਾਲ ਤਾਂ ਇਨਫਲੇਸ਼ਨ ਦੀ ਜਿਹੜੀ ਸਾਨੂੰ ਕਹਾਣੀ ਹੈ ਉਹ ਇੰਨੀ ਸਮਝ ਆ ਰਹੀ ਹੈ ਕਿ ਵੀ ਇੰਨੀ ਥੱਲੇ ਨਹੀਂ ਜਾ ਰਹੀ। ਸੋ ਇਨਫਲੇਸ਼ਨ ਦਾ ਹੀ ਰੋਲ ਆ ਕਿ ਬੈਂਕ ਆਫ ਕੈਨੇਡਾ ਥੋੜ੍ਹਾ ਜਿਹਾ ਟਾਈਟ ਚੱਲ ਰਿਹਾ। ਸੋ ਜਿਹੜੇ ਮੌਰਗੇਜ ਰੇਟ 5% ਤੋਂ ਥੱਲੇ ਹੋਣਗੇ ਕਿ ਨਹੀਂ ਹੋਣਗੇ, ਕਹਿੰਦੇ ਆ ਜੀ ਦੇ ਆਰ ਕਮਿੰਗ ਬੈਕ ਐਜ਼ ਲੈਂਡਰਸ ਸਲੈਸ਼ ਫਿਕਸਡ ਰੇਟਸ। ਵਾਹ, ਵਧੀਆ ਖਬਰ ਆ। ਉਹ ਕਹਿੰਦੇ ਪਹਿਲੀ ਵਾਰੀ ਪਿਛਲੀ ਸਪਰਿੰਗ ਤੋਂ ਮੌਰਗੇਜ ਸ਼ੋਪਰ finally have a condition free sub 5% fixed mortgage rate option। Fixed 5% rate option। Mortgage provider ਜਿਹੜੇ ਹੈ across the country have been busy ਕਿ ਉਹ ਜਿਹੜੇ ਰੇਟਸ ਹੈਗੇ ਆ ਉਹਨੂੰ ਜਿੰਨਾ ਚਪ ਕਰ ਦੇਣ ਜਦੋਂ ਕਿ ਇਹ ਬੌਂਡ ਦੀ ਯੀਲਡ ਦੇ ਵਿੱਚ ਡ੍ਰੌਪ ਹੋਣੀ ਹੈ, ਉਹਦੇ ਨਾਲ ਹੀ ਫਿਕਸਡ ਰੇਟ ਜਿਹੜੇ ਆ ਉਹ ਕੰਟਰੋਲ ਕੀਤੇ ਜਾਂਦੇ ਆ। ਅਰਲੀ ਵੀਕ 5 ਸਾਲ ਦੇ ਗਵਰਨਮੈਂਟ ਆਫ ਕੈਨੇਡਾ ਬੌਂਡ ਯੀਲਡ ਜਿਹੜੀ ਹੈਗੀ ਆ ਉਹ 38 ਬੇਸਿਸ ਪੁਆਇੰਟ ਥੱਲੇ ਡਿੱਗੀ ਹੈ, ਜਿਹਨੂੰ ਅਸੀਂ 0.38% ਵੀ ਕਹਿੰਦੇ ਹਾਂ। ਜੇ ਬੌਂਡ ਯੀਲਡ ਹੁਣ ਮਤਲਬ ਇਹ ਹੋ ਗਿਆ ਜਿਹਦਾ ਕੰਮ ਹੋਣਾ ਜੀ, ਇੱਕ ਵਾਰੀ ਜਾਈ ਉੱਪਰ ਤੱਕ। ਠੀਕ ਹੈ। ਹੁਣ ਤਕਰੀਬਨ 1% ਥੱਲੇ ਆ ਗਏ। ਹੁਣ ਇਸ ਵਕਤ ਜਿਹੜੀ ਹੈ ਇਹ 38 ਬੇਸਿਸ ਪੁਆਇੰਟ ਡਾਊਨ ਹੈਗੀ ਆ। ਉਹਦੇ ਨਾਲ ਕੀ ਹੈ ਕਿ ਜਿਹੜੇ ਮੌਰਗੇਜ ਪ੍ਰੋਵਾਈਡਰਸ ਹੈਗੇ ਆ ਉਹ ਰੇਟਾਂ ਨੂੰ, ਫਿਕਸਡ ਮੌਰਗੇਜ ਰੇਟਾਂ ਨੂੰ 20 ਤੋਂ 30 ਬੇਸਿਸ ਪੁਆਇੰਟ ਤੱਕ ਕੱਟ ਕਰਨ 'ਤੇ ਲੱਗ ਗਏ, ਕਿਉਂਕਿ ਦਿਸ ਇਜ਼ ਹਾਊ ਦਿਸ ਰੀਅਲੀ ਵਰਕਸ। ਸੋ ਜੇ ਉਹ 20 ਤੋਂ 30% ਤੱਕ 20 ਤੋਂ 30 ਬੇਸਿਸ ਪੁਆਇੰਟ ਤੱਕ ਕੱਟ ਕਰ ਲੈਣਗੇ, ਇਹਦਾ ਮਤਲਬ ਹੈ ਕਿ ਸਾਰਿਆਂ ਨੂੰ ਇਸ ਚੀਜ਼ ਦਾ ਬੈਨੀਫਿਟ ਹੋਏਗਾ। ਦੋ ਵੱਡੇ ਬੈਂਕ ਨੇ ਜੀ, ਇੱਕ ਸਕੋਸ਼ੀਆ ਬੈਂਕ ਦਾ ਹੋਮ ਰੇਟਸ ਤੇ CIBC ਦਾ 5 ਸਾਲ ਦਾ ਫਿਕਸਡ ਰੇਟ ਜਿਹੜਾ ਵਿਦ ਦਾ ਡਿਕਰੀਜ਼ ਐਵਰੇਜਿੰਗ ਅਬਾਊਟ 20 ਬੇਸਿਸ ਪੁਆਇੰਟ। 25 ਬੇਸਿਸ ਪੁਆਇੰਟ ਦਾ ਜਿਹੜਾ ਰੇਟ ਡਿਕਰੀਜ਼ ਹੈਗਾ ਉਹ ਤਕਰੀਬਨ ਜੇ ਤੁਹਾਡੇ ਕੋਲ $1,00,000 ਦੀ ਮੌਰਗੇਜ ਹੈਗੀ ਆ ਤਾਂ ਉਹਦਾ ਮਤਲਬ ਹੈ ਕਿ $13 ਤੁਹਾਡੀ ਪੇਮੈਂਟ ਘਟਦੀ ਹੈ 25 ਬੇਸਿਸ ਪੁਆਇੰਟ। 1 ਲੱਖ ਦੇ ਪਿੱਛੇ 25 ਸਾਲ ਦੀ ਐਮੋਰਟਾਈਜ਼ੇਸ਼ਨ ਦੇ ਉੱਤੇ।
ਜੇ 25 ਬੇਸਿਸ ਪੁਆਇੰਟ ਰੇਟ ਘਟਦਾ ਹੈ ਤਾਂ ਤੁਸੀਂ $13 ਬਚਾਉਂਦੇ ਹੋ 1 ਲੱਖ ਮਗਰ 25 ਸਾਲ ਦੀ ਐਮੋਰਟਾਈਜੇਸ਼ਨ ਦੇ ਉੱਤੇ। ਠੀਕ ਹੈ, ਇਹ ਮੋਟਾ ਸੋ ਹੁਣ ਸਭ 5% ਰੇਟ ਜਿਹੜੇ ਆ ਉਹ ਆ ਰਹੇ ਆ, ਤਿਆਰ ਹੋ ਜਿਹਦੇ ਵਾਸਤੇ। ਉਹ ਕਹਿੰਦੇ ਆ ਕਿ ਵੈਲਕਮ ਜਿਹੜਾ ਲੇਟੈਸਟ ਰਾਊਂਡ ਚੱਲ ਰਿਹਾ ਤੁਹਾਡਾ, ਸੋ ਹੁਣ ਤੁਹਾਨੂੰ ਸਭ 5% ਫਿਕਸ ਰੇਟ ਮਿਲ ਸਕਦੀ ਹੈ ਪਹਿਲੀ ਵਾਰੀ ਸਪਰਿੰਗ ਤੋਂ ਬਾਅਦ। ਸੋ ਇਹ ਵਾਕਈ ਬੜਾ ਲੰਬਾ ਵਕਫਾ ਹੋ ਗਿਆ, ਲੱਗਦਾ ਸੀ ਯਾਰ ਇਹ ਤਾਂ ਹੋ ਹੀ ਨਹੀਂ ਸਕਦਾ 5% ਤੇ ਕਦੋਂ ਆਵਾਂਗੇ। ਅਸੀਂ ਤਾਂ ਗੱਲਾਂ ਕਰਦੇ ਹਾਂ 6 7 8% ਦੀਆਂ। ਮਸਲਾ ਸਾਰਾ ਹੈਗਾ ਕੁਆਲੀਫਾਈਂਗ ਰੇਟ ਦਾ। ਠੀਕ ਹੈ ਜੀ, MQR ਮਿਨੀਮਮ ਕੁਆਲੀਫਾਈਂਗ ਰੇਟ, ਜਿਹੜਾ ਕਿ 2 ਬੇਸਿਸ ਪੁਆਇੰਟ 2% ਔਨ ਟਾਪ ਆਫ ਕੰਟਰੈਕਟ ਰੇਟ ਹੈਗਾ, ਉਹਨੇ ਜਿਹੜਾ ਇਹ ਕੰਮ ਕੀਤਾ। ਬਟਲਰ ਮੌਰਗੇਜ ਨੇ ਆਪਣੀ ਇਨਸ਼ੋਰਡ 5 ਸਾਲ ਦਾ ਫਿਕਸਡ ਪ੍ਰੋਡਕਟ ਦਾ ਰੇਟ ਜਿਹੜਾ 30 ਬੇਸਿਸ ਪੁਆਇੰਟ ਘਟਾ ਕੇ ਹੁਣ ਮਾਰਕੀਟ ਦੇ ਲੀਡ ਕਰ ਰਹੀ ਹੈ 4.99% ਦੇ ਉੱਤੇ। ਤੇ ਉਹਨਾਂ ਨੇ ਕਿਹਾ ਕਿ ਜਿਹੜਾ ਰੇਟ ਅਵੇਲੇਬਲ ਹੈਗਾ ਫॉर ਪਰਚੇਜ਼ਿਸ ਵਿਦ ਅ ਡਾਊਨ ਪੇਮੈਂਟ ਆਫ ਲੈਸ ਦੈਨ 20%। ਇਟ ਡਜ਼ ਇਨਵੋਲਵ ਸਮ ਟਾਈਟ ਅੰਡਰਰਾਈਟਿੰਗ, ਸੋ ਅੰਡਰਰਾਈਟਿੰਗ ਡਿਫੀਕਲਟ ਹੈਗੀ ਆ। ਸੋ ਬੌਂਡ ਯੀਲਡ ਤੁਸੀਂ ਦੁਆ ਕਰੋ ਕਿ ਹੋਰ ਘਟ ਜਾਣ ਤੇ ਹੋਰ ਬੈਂਕ ਜਿਹੜੇ ਆ ਰੇਟ ਘਟਾਉਣੇ ਸ਼ੁਰੂ ਕਰ ਦੇਣ। ਹੁਣ ਇਹਨਾਂ ਨੇ 4.99% 1 ਸਾਲ ਦਾ ਫਿਕਸਡ ਰੇਟ, ਅਸੀਂ ਇਹਦੇ ਬਾਰੇ ਕੱਲ੍ਹ ਗੱਲ ਕੀਤੀ ਸੀਗੀ ਕਿ ਟਰੂ ਨਾਰਥ ਮੌਰਗੇਜ ਨੇ 4.99% ਦਾ ਰੇਟ ਅਨਾਊਂਸ ਕੀਤਾ ਸੀ 1 ਸਾਲ ਦਾ ਵਿਦ ਸਮ ਕੰਡੀਸ਼ਨਸ। ਠੀਕ ਹੈ, ਉਹ ਕੰਡੀਸ਼ਨ ਕੀ ਸੀਗੀਆਂ ਕਿ ਤੁਸੀਂ ਜਿਹੜਾ ਅਗਲੇ ਸਾਲ ਰੇਟ ਹੋਊਗਾ ਉਸ ਤੋਂ 20 ਤੋਂ 30 ਬੇਸਿਸ ਪੁਆਇੰਟ ਜ਼ਿਆਦਾ ਪੇ ਕਰੋਗੇ, ਯੂ ਕੈਨ ਨਾਟ ਵਾਕ ਅਵੇ ਫਰੋਮ ਦੈਟ। ਦੂਸਰੀ ਗੱਲ ਉਹਨਾਂ ਨੇ ਕਹੀ ਸੀਗੀ ਕਿ ਜੇ ਤੁਸੀਂ ਨਹੀਂ ਉਹਨਾਂ ਦੇ ਨਾਲ ਰਹਿਣਾ ਅਗਲੇ ਸਾਲ, ਦੇ ਆਰ ਗੁੱਡ, ਤੁਸੀਂ 1.5% ਨੋਨ ਰੈਨੂਅਲ ਫੀ ਦੇਣੀ ਆ ਉਹਨਾਂ ਦੀ ਰਿਮੇਨਿੰਗ ਮੌਰਗੇਜ ਬੈਲੈਂਸ ਦੇ ਉੱਤੇ। ਠੀਕ ਹੈ ਜੀ, ਜੇ ਤੁਸੀਂ 5 ਲੱਖ ਦੀ ਮੌਰਗੇਜ ਲਿੱਤੀ ਆ, ਸਾਲ ਬਾਅਦ 4.90 ਦੀ ਰਹਿ ਗਈ, ਉਹਦਾ ਤੁਸੀਂ 1.5% ਦੇਣਾ। ਠੀਕ ਹੈ, ਮੋਟਾ ਹਿਸਾਬ ਲਾ ਲਓ ਕਿ $7200-7300 ਤੁਹਾਨੂੰ ਪੇ ਕਰਨਾ ਪੈਣਾ ਉਦੋਂ। ਸੋ ਉਹਨਾਂ ਨੇ ਸ਼ਾਇਦ ਹੁਣ ਉਹਦੇ ਕੰਪੀਟੀਸ਼ਨ 'ਚ ਹੋਰ ਪ੍ਰੋਡਕਟ ਆਉਣੇ ਸ਼ੁਰੂ ਹੋ ਗਈਆਂ। ਤੇ ਮੌਰਗੇਜ ਰੇਟ ਜਿਹੜੇ ਆ ਤੁਹਾਨੂੰ ਪਤਾ ਕਿ ਇਹ ਲਗਾਤਾਰ ਇਹਨਾਂ ਨੇ ਲੋਕਾਂ ਦਾ ਗਲਾ ਘੋਟਿਆ ਬੁਰੀ ਤਰ੍ਹਾਂ। CMSC ਦਾ ਡਾਟਾ ਇਹ ਕਹਿੰਦਾ ਕਿ ਤੀਸਰੇ ਕੁਆਰਟਰ ਦੇ ਵਿੱਚ ਤਕਰੀਬਨ 51% ਜਿਹੜਾ ਬੋਰੋਰ ਹੈਗਾ ਉਹਨਾਂ ਨੇ ਫਿਕਸ ਰੇਟ ਚੁੱਕੀ ਹੈ 3 ਤੋਂ 5 ਸਾਲ ਦੀ ਟਰਮ ਦੇ ਵਿਚਕਾਰ। ਠੀਕ ਹੈ, ਤੇ ਸ਼ਾਰਟਰ ਟਰਮ ਜਿਹੜੇ ਹੈਗੇ ਆ, ਜਿਹੜੀ 1 ਤੋਂ 3 ਸਾਲ ਦੀ ਟਰਮ ਸੀਗੀ, ਉਹ ਤਕਰੀਬਨ 21% ਲੋਕਾਂ ਨੇ ਪਿਕ ਕੀਤੀ ਸੀਗੀ। ਤੇ ਜ਼ਿਆਦਾਤਰ ਜਿਹੜੇ ਉਸ ਤੋਂ ਇਲਾਵਾ ਜਿਹੜੇ 17% ਹੈਗੇ ਆ, ਉਹਨਾਂ ਨੇ 5 ਸਾਲ ਦੀ ਜਾਂ ਲੰਬੀ ਫਿਕਸ ਰੇਟ ਚੁੱਕੀ ਸੀਗੀ, ਜਦ ਕਿ ਸਿਰਫ 6%, ਜੀ ਹਾਂ ਸਿਰਫ 6% ਲੋਕਾਂ ਨੇ ਵੇਰੀਏਬਲ ਰੇਟ ਮੌਰਗੇਜ ਪਿਕ ਕੀਤੀ ਹੈ। ਸੋ ਜਿਹੜੇ ਪ੍ਰੀਮੀਅਮ ਹੈਗੇ ਆ ਫੋਰ ਸ਼ਾਰਟਰ 1 ਜਾਂ 2 ਈਅਰ ਫਿਕਸ ਟਰਮ ਰੇਟਸ, ਉਹ ਜ਼ਿਆਦਾ ਨੇ। ਠੀਕ ਹੈ, ਚਾਹੁੰਦੇ ਨੇ ਤੁਸੀਂ 1-2 ਸਾਲ ਦੀ ਮੌਰਗੇਜ ਲਵੋ। ਠੀਕ ਹੈ, ਤੇ 5 ਸਾਲ ਦਾ ਫਿਕਸ ਰੇਟ ਟਰਮ ਹੈਗਾ, ਉਹ ਬੋਰਰਸ ਨੂੰ ਅੱਜ ਕੱਲ੍ਹ ਦੇ ਹਾਈ ਰੇਟ ਦੇ ਵਿੱਚ ਜ਼ਿਆਦਾ ਲੰਬੇ ਸਮੇਂ ਲਈ ਬੰਨ੍ਹ ਕੇ ਰੱਖ ਸਕਦਾ। ਉਹ ਵੀ ਕੋਈ ਚੰਗੀ ਗੱਲ ਨਹੀਂ ਗੀ। ਸੋ ਹੁਣ ਤੁਸੀਂ ਦੇਖਣਾ ਹੈ ਕਿ ਤੁਹਾਡੇ ਲਈ ਬੈਸਟ ਸੀਨ ਕਿਹੜਾ ਹੋ ਸਕਦਾ। ਤੁਹਾਡੀ ਇਸ ਇਨਫੋਰਮੇਸ਼ਨ ਬਾਰੇ ਕੀ ਸੋਚ ਆ, ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਜੇ ਤੁਸੀਂ ਸਾਨੂੰ ਕਾਲ ਕਰਨਾ ਹੋਵੇ, ਸਾਡਾ ਫੋਨ ਸਾਡੇ ਸਾਹਮਣੇ ਪਿਆ ਜੀ 647 ਲੈਟ ਮੀ ਸੀ ਇਫ ਆਈ ਹੈਵ ਦਾ ਨੰਬਰ ਹੇਅਰ 647-800-1518 ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਐਨੀ ਟਾਈਮ। ਸੋ ਨੰਬਰ ਅਸੀਂ ਤੁਹਾਡੇ ਸਾਹਮਣੇ ਸਕਰੀਨ ਦੇ ਉੱਤੇ ਡਿਸਪਲੇ ਕਰ ਦਿੱਤਾ ਜੀ। ਸੋ 647-800-1518 ਇੱਥੇ ਸਾਨੂੰ ਕਾਲ ਕਰੋ ਤੇ ਅਸੀਂ ਤੁਹਾਡੇ ਨਾਲ ਇਹਦੇ ਮਸਲੇ 'ਤੇ ਗੱਲਬਾਤ ਜ਼ਰੂਰ ਕਰਨੀ ਚਾਹਾਂਗੇ। ਕੋਈ ਤੁਹਾਡੀ ਗੱਲਬਾਤ ਹੋਏ, ਰਿਮਾਰਕ ਹੋਏ, ਫੀਲ ਫਰੀ ਟੂ ਸ਼ੇਅਰ ਯੂਰ ਥਾਟਸ ਵਿਦ ਅਸ। ਜੀ ਹਾਂ, ਅਸੀਂ ਇਹ ਗੱਲਾਂ ਜਿਹੜੀਆਂ ਨੇ ਅਸੀਂ ਔਨਲਾਈਨ ਰਿਪੋਰਟਾਂ ਪੜ੍ਹਦੇ ਹਾਂ, ਉਹਨਾਂ ਤੋਂ ਤੁਹਾਨੂੰ ਦੱਸਦੇ ਹਾਂ ਕਿਉਂਕਿ ਸਾਨੂੰ ਪਤਾ ਤੁਸੀਂ ਬੜੇ ਬਿਜ਼ੀ ਹੋ। ਸੋ ਦੈਟਸ ਦਾ ਹੋਲ ਪਰਪਜ਼ ਆਫ ਦਿਸ ਬ੍ਰੌਡਕਾਸਟ ਕਿ ਤੁਸੀਂ ਬਿਜ਼ੀ ਹੋ ਅਤੇ ਅਸੀਂ ਆਪਣਾ ਟਾਈਮ ਕੱਢ ਕੇ ਤੁਹਾਨੂੰ
ਬਣੀ ਬਣਾਈ ਜਿਹੜੀ ਰੋਟੀ ਹੈ ਤੁਹਾਡੀ ਪਲੇਟ 'ਤੇ ਚਾੜ੍ਹਦੀ। ਸੋ ਜਿਹੜਾ ਹੁਣ ਬੌਂਡ ਯੀਲਡ ਦੇ ਵਿੱਚ ਸਲੋ ਥੱਲੇ ਆਉਣਾ, ਠੀਕ ਹੈ, ਉਹ ਵੀ ਜਿਹੜੇ ਰੈਨੂਅਲ ਕਲਿਫ ਨੂੰ ਅਵੋਇਡ ਕਰਨ ਦੇ ਵਿੱਚ ਹੁੰਦਾ ਨਾ ਕਿ ਵੱਧ ਰੇਟ ਦੇਣਾ ਪੈਣਾ, ਉਹਨੂੰ ਅਵੋਇਡ ਕਰ ਸਕਦੇ ਆ। ਜਿਹੜੇ 6 ਬੈਂਕ ਹੈਗੇ ਆ, ਇਕੱਲੇ ਜਿਹੜੇ 6 ਬਿਗ ਬੈਂਕ ਹੈਗੇ ਆ, ਉਹਨਾਂ ਦੇ ਰੀਸੈਂਟ ਅਰਨਿੰਗ ਕਾਲਸ ਨੇ ਦੱਸਿਆ ਕਿ hundreds of billions of dollars worth of mortgage are set to renew over the coming 3 years। ਸੋ ਜਿਹੜਾ ਬੌਂਡ ਯੀਲਡ ਤਾਂ ਤੇਜ਼ੀ ਨਾਲ ਥੱਲੇ ਆ ਰਿਹਾ ਤੇ ਸਲੋਅਰ ਡਿਕਲਾਈਨ ਹੋ ਰਿਹਾ ਫਿਕਸਡ ਰੇਟ ਦੇ ਵਿੱਚ, ਠੀਕ ਹੈ। ਤੇ ਉਹ ਜਿਹੜੇ ਰੈਨੂਅਲ ਕਲਿਫ ਜਿਹੜੀ ਵੱਧ ਜਾਂਦੀ ਹੈ ਕਿ ਭਾਈ ਰੇਟ ਹੁਣ ਉੱਪਰ ਮਿਲਣਗੇ, ਉਹ ਵੀ ਥੋੜ੍ਹੀ ਡਾਊਨ ਹੁੰਦੀ ਜਾਂਦੀ ਆ। Every drop in rate between now and then eases the payment shock that will be faced by those borrowers। So naturally ਜਿਹੜਾ ਇੱਕ ਸਟ੍ਰੈਸ, ਐਂਗਜ਼ਾਇਟੀ ਜਿਹੜੀ ਲੋਕਾਂ 'ਚ ਬਣੀ ਹੈ, ਉਹ ਘਟਣੀ ਸ਼ੁਰੂ ਹੋ ਜਾਣੀ ਕਿ ਯਾਰ ਠੀਕ ਆ, ਹੁਣ ਸਾਨੂੰ ਪਹਿਲਾਂ ਜਿੰਨੇ ਪੈਸੇ ਨਹੀਂ ਦੇਣੇ ਪੈਣਗੇ, ਹੁਣ ਥੋੜ੍ਹੇ ਘੱਟ ਦੇਣੇ ਪੈਣਗੇ, ਅਤੇ ਇਹਦੇ ਨਾਲ ਲੋਕਾਂ ਦਾ ਜਿਹੜਾ ਸਟ੍ਰੈਸ ਲੈਵਲ ਆ ਉਹ ਥੋੜ੍ਹਾ ਜਿਹਾ ਕੰਟਰੋਲ 'ਚ ਆ ਜਾਏਗਾ, ਵਿਚ ਇਜ਼ ਫੈਂਟਾਸਟਿਕ। I must say that just hang on there a bit longer and things are going to be much rosier than you have ever thought। So bank rate ਤਾਂ ਤੁਹਾਨੂੰ ਪਤਾ ਲੱਗ ਗਿਆ ਕਿ ਇਹ ਨਹੀਂ ਚੇਂਜ ਹੋਇਆ, ਸਾਰਿਆਂ ਨੇ ਇੱਕੋ ਗੱਲ ਬਾਰ-ਬਾਰ ਕਹੀ ਸੀਗੀ ਅਤੇ ਉਹੀ ਜਿਹੜੀ ਆ ਉਹ ਠੀਕ ਹੋ ਗਈ। ਇਕੋਨਮੀ ਵੀਕ ਹੈਗੀ ਆ ਐਂਡ ਵੀ ਆਲ ਨੋ ਦੈਟ। ਬਾਇੰਗ ਕਪੈਸਿਟੀ ਜਿਹੜੀ ਆ ਉਹ ਘਟੀ ਹੈ, ਠੀਕ ਹੈ। Option for more tightening was again retained। We will increase if we see indicators indicating otherwise। ਇਨਫਲੇਸ਼ਨ ਦੇ ਉੱਤੇ ਸਾਰੀ ਕਹਾਣੀ ਹੈਗੀ ਆ। ਸੋ ਜਿਹੜਾ ਸੈਂਟਰਲ ਬੈਂਕ ਆ, judged from recent round of data that the Canadian economy as of fourth quarter is no longer in excess demand। ਕੈਨੇਡੀਅਨ ਇਕੋਨਮੀ ਜਿਹੜੀ ਆ ਉਹਦੀ ਜਿਹੜੀ ਆ ਹੁਣ ਉਹਦੀ ਜਿਹੜਾ ਧੂੰਆਂ ਨਿਕਲਿਆ ਪਿਆ, ਇੰਜਨ ਓਵਰਹੀਟ ਹੋ ਗਿਆ ਅਤੇ ਹੁਣ ਕੰਮ ਖੜ ਜਾਣੇ ਆ ਸਾਰੇ। ਇਹਦਾ ਮਤਲਬ ਹੈ ਕਿ ਬੈਂਕ ਆਫ ਕੈਨੇਡਾ ਇਕੋਨੋਮਿਕ ਕੰਡੀਸ਼ਨ ਨੂੰ ਕੰਸੀਡਰ ਕਰ ਰਿਹਾ, ਭਾਈ ਹੁਣ ਬਹੁਤ ਹੋ ਗਿਆ, ਔਰ ਨਹੀਂ, ਬਸ ਔਰ ਨਹੀਂ, ਗਮ ਕੇ ਪਿਆਲੇ ਔਰ ਨਹੀਂ, ਦਿਲ ਮੇਂ ਜਗ੍ਹਾ ਨਹੀਂ ਬਾਕੀ, ਰੋਕ ਨਜ਼ਰ ਆਪਣੀ ਸਾਕੀ। ਸੋ ਇਹ ਸਾਕੀ ਸਾਡੀ ਬੈਂਕ ਆਫ ਕੈਨੇਡਾ ਨੂੰ ਕਿਹਾ ਜਾ ਰਿਹਾ, ਭਾਈ ਤੂੰ ਟਿਕ ਜਾ। ਹੁਣ ਕਹਿੰਦੇ ਆ ਕਿ ਇਹ 2% ਤੱਕ ਬੈਂਕ ਕੰਸੀਡਰ ਕਰ ਰਿਹਾ ਕਿ ਇਹਦੇ ਨਾਲ ਇਨਫਲੇਸ਼ਨ ਜਿਹੜੀ ਆ ਉਹ ਥੱਲੇ ਆ ਸਕਦੀ ਹੈ, ਵਿਚ ਇਜ਼ ਏ ਗ੍ਰੇਟ ਨਿਊਜ਼ ਆਈ ਮਸਟ ਸੇ। ਸੋ ਹਰ ਇੱਕ ਨਿਊਜ਼ਪੇਪਰ ਨੇ ਇਹ ਖਬਰ ਨੂੰ ਪ੍ਰੋਮੀਨੈਂਟਲੀ ਮਤਲਬ ਬੜੀ ਗਰਮ ਖਬਰ ਆ ਕਿ ਜੀ ਰੇਟ ਘੱਟ ਹੋ ਗਿਆ। ਤੁਸੀਂ ਇਹ ਦੇਖੋ ਕਿ ਅਸੀਂ ਕਿੰਨੇ ਸੈਂਸਿਟਿਵ ਹਾਂ ਇਸ ਰੇਟ ਸਟੋਰੀ ਦੇ ਉੱਤੇ, ਕਿ ਜਰਾ ਵੀ ਉੱਪਰ ਰੇਟ ਜਾਂਦੇ ਆ ਅਸੀਂ ਇੱਕ ਕਿਸਮ ਦਾ ਨਾ ਦੱਬ ਕੇ ਬਹਿ ਜਾਂਦੇ ਹਾਂ ਕਿ ਯਾਰ ਹਾਏ ਹੁਣ ਪਤਾ ਨਹੀਂ ਕੀ ਹੋ ਗਿਆ, ਹੁਣ ਕੀ ਹੋ ਗਿਆ, ਕੀ ਹੋਊਗਾ। ਐਂਡ ਦਿਸ ਇਜ਼ ਹਾਊ ਥਿੰਗਸ ਆਰ ਗੋਇੰਗ ਅਰਾਊਂਡ। ਦਿਸ ਇਜ਼ ਵੈਰੀ ਸੈਡ ਕਿ ਅਸੀਂ ਟੋਟਲੀ ਰੇਟਾਂ 'ਤੇ ਡਿਪੈਂਡੈਂਟ ਹੈਗੇ ਹਾਂ। ਮੈਨੂੰ ਅੱਜ ਕਿਸੇ ਨੇ ਪੁੱਛਿਆ ਜੀ ਕਿ ਬੈਸਟ ਟਾਈਮ ਹੈ ਜੀ ਪ੍ਰੋਪਰਟੀ ਬਾਏ ਕਰਨ ਦਾ, ਐਂਡ ਜੇ ਨਹੀਂ ਤਾਂ ਕਿਹੜਾ ਬੈਸਟ ਟਾਈਮ ਹੋ ਸਕਦਾ। ਮੈਂ ਉਹਨਾਂ ਨੂੰ ਸਿਰਫ ਇੰਨੀ ਗੱਲ ਕਹੀ ਜੀ ਕਿ ਗੱਲ ਇਹ ਹੈ ਕਿ ਇਫ ਯੂ ਕੈਨ ਬਾਏ ਟੁਡੇ ਐਂਡ ਯੂ ਹੈਵ ਦ ਮੀਨਸ ਟੂ ਬਾਏ ਇਟ, ਟੁਡੇ ਅਲੋਨ ਇਜ਼ ਦ ਬੈਸਟ ਟਾਈਮ ਟੂ ਬਾਈ ਯਰ ਹੋਮ। ਕੋਈ ਵੀ ਚੰਗਾ, ਕੋਈ ਵੀ ਮਾੜਾ ਟਾਈਮ ਹੁੰਦਾ ਹੀ ਨਹੀਂ ਰੀਅਲ ਸਟੇਟ ਜਾਂ ਕੋਈ ਵੀ ਪਰਚੇਜ਼ ਕਰਨ ਦਾ। ਪਿਕ ਐਨੀਥਿੰਗ। ਤੁਸੀਂ ਕੋਈ ਸੂਟ ਲੈਣ ਗਏ ਹੋ, ਤੁਹਾਨੂੰ ਲੱਗਦਾ ਕਿ ਸੂਟਾਂ ਦੀਆਂ ਕੀਮਤਾਂ ਡਿੱਗ ਜਾਣਗੀਆਂ, ਪਰ ਹੋ ਸਕਦਾ ਉਦੋਂ ਤੱਕ ਸੂਟ ਦੀ ਅਵੇਲੇਬਿਲਿਟੀ ਨਹੀਂ। ਤੁਸੀਂ ਅੱਜ ਬਾਏ ਕਰ ਲਿਆ, ਯੂ ਓਨ ਇਟ ਟੁਡੇ, ਕੱਲ੍ਹ ਕੀ ਪਤਾ ਲੱਗਣਾ ਕੀ ਹੋਏਗਾ। ਸੋ ਜਿਹੜੇ ਲੋਕ ਇਹ ਸੋਚ ਰਹੇ ਆ ਕਿ ਅਸੀਂ ਮਕਾਨ ਆਪਣੇ ਸਪਰਿੰਗ 'ਚ ਵੇਚਣੇ ਆ, ਮੈਂ ਉਹਨਾਂ ਨੂੰ ਦੱਸ ਦਿਆਂ ਕਿ ਮਾਰਕੀਟ ਹਾਲੇ ਵੀ ਪੁਆਇਜ਼ਡ ਹੈ ਕਿ ਗਿਰ ਸਕਦੀ ਹੈ, ਠੀਕ ਹੈ ਜੀ। ਮਤਲਬ ਕੀਮਤਾਂ TD ਬੈਂਕ ਨੇ ਕਿਹਾ ਕਿ 10% ਡਰੋਪ ਹੋ ਸਕਦਾ। RBC ਦੀ ਰਿਪੋਰਟ ਸੀਗੀ ਕਿ 15% ਦਾ ਥੱਲੇ ਜਾ ਸਕਦਾ। ਸੋ ਮੈਂ ਕਹਿੰਦਾ ਨਾ 10 ਮੰਨੋ ਨਾ 15 ਮੰਨੋ, ਤੁਸੀਂ 2% ਹੀ ਲੈ ਲਓ, 2.5% ਹੀ ਲੈ ਲਓ। ਜੇ ਤੁਹਾਡਾ ਮਕਾਨ $1 ਮਿਲੀਅਨ ਦਾ ਅੱਜ ਹੈਗਾ ਅਤੇ 2.5% ਦੇਖ ਲਓ ਹੁਣ ਤੁਹਾਡਾ ਕਿੱਥੇ ਚਲਾ ਜਾਂਦਾ।
ਠੀਕ ਹੈ। ਦੂਸਰੇ ਪਾਸੇ ਕਈ ਲੋਕ ਜਿਹੜੇ ਆ ਇੱਥੋਂ ਮਕਾਨ ਵੇਚ ਕੇ ਕੰਟਰੀ ਸਾਈਡ ਮੂਵ ਕਰ ਰਹੇ ਆ, ਫਾਰਮ ਹਾਊਸ ਖਰੀਦਣਾ ਚਾਹੁੰਦੇ ਆ। ਹੁਣ ਉਹਨਾਂ ਜਿਹੜੇ ਫਾਰਮ ਹਾਊਸਾਂ ਦੇ ਵਿੱਚ ਉਹ ਇਕੱਲੇ ਉਹੀ ਤਾਂ ਨਹੀਂ ਜਾ ਰਹੇ ਕਿ ਮੈਂ ਇਕੱਲਾ ਹੀ ਜਾ ਰਿਹਾ, ਮੈਂ ਹੀ ਸਿਆਣਾ। ਬਹੁਤ ਦੁਨੀਆ ਜਿਹੜੀ ਆ ਫਾਰਮ ਹਾਊਸਾਂ ਜਾ ਰਹੀ ਹੈ। ਇਹਦਾ ਮਤਲਬ ਇਹ ਹੈ ਕਿ ਫਾਰਮ ਹਾਊਸਾਂ ਦੀ ਡਿਮਾਂਡ ਜਿਹੜੀ ਆ ਉਹ ਵੱਧਦੀ ਜਾਣੀ। ਦੈਟ ਮੀਨਸ ਉਹਨਾਂ ਦੇ ਪ੍ਰਾਈਸ ਜਿਹੜੇ ਆ ਉੱਪਰ ਜਾਂਦੇ ਰਹੇ ਨੇ। ਲੋਕ ਕਹਿੰਦੇ ਮੈਨੂੰ ਸਸਤਾ ਏਰੀਆ ਦਵਾ ਦਿਓ। ਸਸਤੇ ਏਰੀਆ ਦੇ ਵਿੱਚ ਹਰ ਕੋਈ ਮੂਵ ਕਰ ਰਿਹਾ। ਉਹਦੀ ਵਜ੍ਹਾ ਕੀ ਹੈ ਕਿ ਉੱਥੇ ਡਿਮਾਂਡ ਅਤੇ ਸਪਲਾਈ ਦੀ ਜਿਹੜੀ ਆਫਸੈਟ ਹੋਣੀ ਆ, ਉਹਦੇ ਕਰਕੇ ਉਹਨਾਂ ਦੇ ਰੇਟ ਵਧਣੇ ਆ। ਹੁਣ ਤੁਸੀਂ ਵੇਟ ਕਰਦੇ ਕਰਦੇ ਸਪਰਿੰਗ ਦੀ ਇਹਦੇ 'ਚ 20-25-30 ਹਜ਼ਾਰ ਡਾਲਰ ਲੂਜ਼ ਕਰ ਲਿਆ। ਫਿਰ ਤੁਸੀਂ ਕਹਿਣਾ ਮੈਂ ਏਜੰਟ ਦੀ ਕਮਿਸ਼ਨ ਨਹੀਂ ਪੇ ਕਰਨੀ, ਕਿਉਂਕਿ ਹੁਣ ਏਜੰਟ ਪੇ ਕਰੇ ਸਾਨੂੰ ਜਿਹੜਾ ਸਾਡਾ ਲਾਸ ਹੋਇਆ। ਠੀਕ ਹੈ, ਉੱਧਰਲੇ ਪਾਸੇ ਮਹਿੰਗਾ ਦੋਗੇ। ਤੁਹਾਨੂੰ ਲੱਗਦਾ ਨਹੀਂ ਕਿ ਡੈਫਰਿੰਗ ਇਜ਼ ਸਿਚੁਏਸ਼ਨ ਵੇਅਰ you are holding onto your property for a little longer, but you have to sell it, and you think spring is great time to sell it, which may be wrong. ਸੋ ਇੱਕ ਤਾਂ ਮਾਰਕੀਟ ਦੀਆਂ ਕੀਮਤਾਂ ਇੱਦਾਂ ਡਿੱਗਣਗੀਆਂ। ਦੂਸਰੇ ਪਾਸੇ ਜਦੋਂ ਮਾਰਕੀਟ ਦੇ ਵਿੱਚ ਇਨਵੈਂਟਰੀ ਵੱਧਦੀ ਹੈ, ਜਿਹੜੀ ਕਿ ਵਧੀ ਹੈ ਇਸ ਵਕਤ 9,000 ਸਮਥਿੰਗ ਤੋਂ ਅਕਤੂਬਰ ਤੋਂ ਵੱਧ ਕੇ ਹੁਣ 10,500 ਤੱਕ ਚਲੀ ਗਈ ਹੈ। ਠੀਕ ਹੈ, ਅਤੇ ਉਹ ਵਧੀ ਇਨਵੈਂਟਰੀ ਦਾ ਅਸਰ ਕਿੱਥੇ ਪੈਂਦਾ? ਆਈ ਡੋਂਟ ਨੀਡ ਟੂ ਟੈਲ ਯੂ। ਠੀਕ ਹੈ ਜੀ, ਵਧੀ ਇਨਵੈਂਟਰੀ ਦਾ ਅਸਰ ਜਿੱਥੇ ਪੈਂਦਾ ਤੁਹਾਨੂੰ ਪਤਾ ਹੀ ਹੈ ਕਿ ਬਾਹਰ ਦੇ ਕੋਲ ਜ਼ਿਆਦਾ ਚੁਆਇਸ ਹੈਗੀ ਆ ਕਿ ਤੁਹਾਡਾ ਮਕਾਨ ਛੱਡ ਕੇ ਦੂਸਰਾ ਮਕਾਨ ਚੱਕ ਲੈ। ਵਾਈ ਵੁੱਡ ਦੇ ਬਾਏ ਯੂਰ ਹਾਊਸ? ਜੇ ਦੋ ਮਕਾਨ ਲੱਗੇ ਆ ਕੁਆਇਟ ਸਿਮਿਲਰ ਆ, ਇੱਕ ਲੱਗਾ ਜੀ 9,99,000 ਦਾ ਅਤੇ ਦੂਸਰਾ ਲੱਗਾ 12 ਲੱਖ ਦਾ, ਕਿਹੜੇ ਮਕਾਨ ਵੱਲ ਤੁਸੀਂ ਹੱਥ ਪਾਓਗੇ? 12 ਲੱਖ ਵਾਲੇ ਪਾਸੇ ਕਿ 999 ਵਾਲੇ ਪਾਸੇ, $1 ਮਿਲੀਅਨ ਵਾਲੇ ਪਾਸੇ? ਠੀਕ ਹੈ, ਆਫਕੋਰਸ ਤੁਸੀਂ ਉੱਥੇ ਜਾਓਗੇ ਕਿ ਯਾਰ ਜਿਹੜਾ ਮੈਨੂੰ ਇਹ $2 ਲੱਖ ਬਚ ਗਿਆ, ਇਹਦੇ ਨਾਲ ਮੈਂ ਜੋ ਮਰਜ਼ੀ ਕਰ ਲਵਾਂ। ਤੁਸੀਂ 12 ਲੱਖ ਵਾਲੇ ਮਕਾਨ ਨਾਲੋਂ ਵਧੀਆ ਵੀ ਜਾ ਸਕਦੇ ਹੋ। ਸੋ ਇਹ ਇੱਕ ਸੋਚ ਆ, ਇੱਕ ਮਿਸਗਾਈਡਡ ਕੰਸੈਪਟ ਆ ਕਿ ਜੇ ਅਸੀਂ ਸਪਰਿੰਗ 'ਚ ਵੇਚਾਂਗੇ ਜ਼ਿਆਦਾ ਪੈਸੇ ਲਵਾਂਗੇ। ਦੈਟ ਮੇ ਨਾਟ ਈਵਨ ਹੈਪਨ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਜੇ ਤੁਸੀਂ ਮਕਾਨ ਵੇਚਣ ਬਾਰੇ ਸੋਚ ਰਹੇ ਹੋ ਤਾਂ ਮੈਨੂੰ ਕਾਲ ਕਰ ਲਿਓ 647-333-2273 ਦੇ ਉੱਤੇ, ਜਾਂ ਤੁਸੀਂ ਮੈਨੂੰ ਕਾਲ ਕਰ ਲਿਓ 647-424-0358 ਦੇ ਉੱਤੇ। I would be very excited to help you out in any situation. So call me. ਬਾਕੀ ਹੈ ਕਿ ਇਹ ਜਿਹੜੇ ਮੀਟਿੰਗਾਂ ਹੁੰਦੀਆਂ ਸਾਡੀਆਂ, ਇਹ ਬਾਈਂਡਿੰਗ ਨਹੀਂ ਹੁੰਦੀਆਂ। ਇਹਦੇ ਨਾਲ ਤੁਸੀਂ ਇਹ ਨਹੀਂ ਕਿ ਮੈਨੂੰ ਤੁਸੀਂ ਘਰ ਵਾੜ ਲਿਆ, ਤੁਸੀਂ ਲਿਸਟ ਕਰਨਾ ਹੀ ਕਰਨਾ। It is just an interaction, a call, see your house and give you as best advice as possible. ਸੋ ਅਸੀਂ ਆਪਣੇ ਸਪੋਂਸਰ ਦਾ ਜ਼ਿਕਰ ਕਰਨਾ ਚਾਹਾਂਗੇ ਜੀ, ਗੁਰਲੀਨ ਔਜਲਾ 647-465-8894। ਇਹ 4-ਵੇ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ ਜੀ, ਬਹੁਤ ਹੀ ਵਧੀਆ ਪ੍ਰੋਫੈਸ਼ਨਲ ਆ। ਤੁਹਾਨੂੰ ਇਹ ਰਾਈਟ ਵੇ ਕਾਲ ਕਰਨਗੇ ਜੇ ਤੁਸੀਂ ਇਹਨਾਂ ਨੂੰ ਮੈਸੇਜ ਛੱਡਦੇ ਹੋ। ਮੈਸੇਜ ਮੀਨਿੰਗਫੁਲ ਛੱਡ ਦਿਓ ਕਿ ਜੀ ਮੈਂ ਪਾਲ ਚੀਮਾ ਬੋਲਦਾ ਜੀ, ਆ ਮੇਰਾ ਨੰਬਰ ਆ, ਮੈਂ ਫੈਮਿਲੀ ਇਮੀਗ੍ਰੇਸ਼ਨ ਬਾਰੇ ਗੱਲ ਕਰਨੀ, ਐਂਡ ਸ਼ੀ ਇਜ਼ ਗੋਇੰਗ ਟੂ ਕਾਲ ਯੂ ਬੈਕ। ਸਰਬਜੀਤ ਲੁੱਦੜ ਇੰਸ਼ੋਰੈਂਸ ਦੇ ਬੜੇ ਮਾਹਰ ਨੇ ਜੀ, ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ ਇਹਨਾਂ ਦੀ ਕੰਪਨੀ ਦਾ ਨਾਮ ਹੈ। ਇਹਨਾਂ ਨੂੰ ਕਾਲ ਕਰ ਲਿਓ ਤੁਸੀਂ 416-879-3039 ਦੇ ਉੱਤੇ, 416-879-3039। ਅੰਮ੍ਰਿਤਪਾਲ ਸੂਰਾ ਸਾਡੇ ਨਾਲ ਹਰ ਵੀਰਵਾਰ ਜੁੜਦੇ ਹੈ ਬ੍ਰਿਟਿਸ਼ ਕੋਲੰਬੀਆ ਵੈਨਕੂਵਰ ਤੋਂ। ਰੀਅਲ ਸਟੇਟ ਦੇ ਨਾਲ, ਰੀਮੈਕਸ ਦੇ ਨਾਲ ਰੀਅਲ ਸਟੇਟ ਦਾ ਕੰਮ ਕਰਦੇ ਆ। ਇਹਨਾਂ ਦਾ ਫ਼ੋਨ ਨੰਬਰ 778-999-1531। ਅਕਬਰ ਵਾਰਿਸ ਸਾਹਿਬ ਜਿਹੜੇ ਆ ਉਹ ਕੈਨੇਡੀਅਨ ਟ੍ਰੇਨਰਸ ਕੰਪਨੀ ਰਨ ਕਰਦੇ ਆ। ਠੀਕ ਹੈ ਜੀ, ਇਹ ਟਰੱਕਿੰਗ ਦੇ ਨਾਲ ਰਿਲੇਟਿਡ ਕੰਪਨੀ ਹੈ। ਡਰਾਈਵਰ ਹਾਇਰਿੰਗ, ਡਰਾਈਵਰ ਸੇਫਟੀ ਟ੍ਰੇਨਿੰਗ, ਸਰਕਲ ਇੰਸਪੈਕਸ਼ਨ, ਸਕੇਲਾਂ 'ਤੇ ਕਿੱਦਾਂ ਕਰਨਾ ਕੀ ਨਹੀਂ ਕਰਨਾ, ਉਹ ਸਾਰੀ ਇਹ ਟ੍ਰੇਨਿੰਗ ਦਿੰਦੇ ਆ। ਕੈਨੇਡੀਅਨ ਸੇਫਟੀ ਟ੍ਰੇਨਰ ਇਹਨਾਂ ਦੀ ਕੰਪਨੀ ਦਾ ਨਾਮ ਹੈ। ਇਹਨਾਂ ਨੂੰ ਰੀਚ ਆਊਟ ਕਰ ਲਿਓ 416-371-9849 ਦੇ ਉੱਤੇ।
ਮੈਨੂੰ ਕਾਲ ਕਰਿਓ ਜੇ ਤੁਸੀਂ ਪ੍ਰੋਪਰਟੀ ਬਾਏ ਸੈਲ ਇਨਵੈਸਟ ਕਰਨੀ ਹੈ। ਆਈ ਵੁੱਡ ਬੀ ਮੋਰ ਦੈਨ ਹੈਪੀ ਟੂ ਹੈਲਪ ਯੂ ਇਨ ਯੂਅਰ ਰੀਅਲ estate ਗੋਲ। ਇੱਕ ਬ੍ਰੇਕ ਲੈ ਕੇ ਮੁੜ ਕੇ ਵਾਪਸ ਆਉਂਦੇ ਹਾਂ। ਫਿਰ ਅਸੀਂ ਜਿਹੜੀ ਹਾਊਸਿੰਗ ਮਾਰਕੀਟ ਰਿਪੋਰਟ ਕੱਲ੍ਹ ਰਿਲੀਜ਼ ਹੋਈ ਹੈ ਉਹਦੇ ਬਾਰੇ ਥੋੜ੍ਹਾ ਜਿਹਾ ਡਿਟੇਲ 'ਚ ਤਬਸਰਾ ਕਰਾਂਗੇ। Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Chima, broker with Remax Prime Properties. My phone number to call is 647-424-0358. Call me now and get moving. From a vast experience in immigration industry, this is what I've figured out. Clients want to know if their application is submitted in a timely fashion, what a representative can do to serve best interest of their client. Clients are informed on a regular basis about the progress of their application. We deliver what we promise. My phone number is 647-465-8894 or reach me out at 639-998-1992. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. ਇਸ 24 ਆਰ TV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਅਸੀਂ ਗੱਲਾਂ ਕਰਕੇ ਹਟੇ ਹਾਂ ਕਿ ਬੈਂਕ ਆਫ ਕੈਨੇਡਾ ਦਾ ਰੇਟ ਦੀਆਂ ਉਹਦੇ ਚੱਕਰ ਦੇ ਜਿਹੜੇ ਵੀ ਹੈਗੇ ਆ ਜੀ, ਉਹਨਾਂ ਦੀ ਗੱਲਾਂ ਬਾਤਾਂ ਕੀਤੀਆਂ ਜੀ। ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰਨੀ ਚਾਹਾਂਗੇ, ਜਿਹੜੀ ਮਾਰਕੀਟ ਸਾਡੀ ਹੈਗੀ ਆ ਉਹਦੇ ਬਾਰੇ ਥੋੜ੍ਹੀ ਜਿਹੀ ਨਹੀਂ ਵੈਸੇ ਡਿਟੇਲ 'ਚ ਗੱਲ ਕਰਨੀ ਚਾਹਾਂਗੇ, ਕਿਉਂਕਿ ਅਸੀਂ ਕੱਲ੍ਹ ਥੋੜ੍ਹਾ ਜਿਹਾ ਉਹਨੂੰ ਟੱਚ ਬੇਸ ਕੀਤਾ ਸੀਗਾ। ਅੱਜ ਤੁਹਾਡੇ ਨਾਲ ਹਲਕਾ ਜਿਹਾ ਉਹਦੇ ਬਾਰੇ ਡਿਟੇਲ 'ਚ ਗੱਲ ਕਰਾਂਗੇ। ਦੂਸਰੀ ਗੱਲ ਇਹ ਹੈਗੀ ਕਿ ਜਿਹੜੀਆਂ ਆਪਣੇ ਮਿਸਿਸਾਗਾ ਦੇ ਤੁਹਾਨੂੰ ਪਤਾ ਜਿਹੜੇ ਮੇਅਰ ਹੈਗੇ ਆ ਬੋਨੀ ਕਰੋਂਬੀ, ਉਹ ਫੈਡਰਲ ਲੀਡਰ ਚੁਣੇ ਗਏ ਆ ਓਨਟਾਰੀਓ ਲਿਬਰਲ ਪਾਰਟੀ ਦੇ, ਅਤੇ ਇਸ ਕਰਕੇ ਹੁਣ ਉਹਨਾਂ ਨੇ ਇੱਥੇ ਆਪਣਾ ਰੈਜ਼ੀਗਨੇਸ਼ਨ ਦੇਣਾ, ਰਿਟਾਇਰ ਨਹੀਂ ਰਿਜ਼ਾਈਨ ਕਰਨਾ ਆਪਣੀ ਮੇਅਰ ਦੀ ਪੋਜੀਸ਼ਨ ਤੋਂ। ਅਤੇ ਹੁਣ ਉੱਥੇ ਕਿਹੜਾ ਆਊਗਾ, ਅਤੇ ਇਹ ਸੁਣਨ 'ਚ ਆਇਆ ਜਿਹੜੀਆਂ ਖਬਰਾਂ ਦੇ ਵਿੱਚ ਉਹ ਇਹ ਆਇਆ ਕਿ 2 ਕੌਂਸਲਰ ਜਿਹੜੇ ਹੈਗੇ ਆ ਉਹ ਤਾਂ ਰਨ ਕਰਨਗੇ ਇਸ ਬਾਈ ਇਲੈਕਸ਼ਨ ਦੇ ਵਿੱਚ, ਜਿਹਦੇ 'ਚ ਕਿ ਵਾਰਡ 5 ਦੀ ਕੌਂਸਲਰ ਕੈਰੋਲਿਨ ਪੈਰਿਸ਼ ਅਤੇ ਦੂਸਰੇ ਜਿਹੜੇ ਹੈਗੇ ਆ ਆਪਣੇ ਸਟੀਫਨ ਡੈਸਕੋ, ਇਹ ਮੇਰੇ ਖਿਆਲ ਵਾਰਡ 1 ਦੇ ਕਾਉਂਸਲਰ ਹੈਗੇ ਆ। ਸੋ ਕੈਰੋਲਿਨ ਪੈਰਿਸ਼ ਤੁਹਾਨੂੰ ਪਤਾ ਇਹ ਵੀ ਲਿਬਰਲ ਕੰਪਨੀ ਨਾਲ ਪਾਰਟੀ ਨਾਲ ਸੰਬੰਧ ਰੱਖਦੇ ਆ। ਸੋ ਇਹ MP ਵੀ ਰਹੇ ਆ ਜੀ, 1990 'ਚ ਇਹ MP ਸੀਗੇ ਅੰਡਰ
ਲਿਬਰਲ ਗਵਰਨਮੈਂਟ ਆਫ ਜੀਨ ਸ਼ੈਰਟੀਅਨ ਐਂਡ ਪੌਲ ਮਾਰਟਿਨ। ਤੇ ਮਿਸਾਗਾ ਸਿਟੀ ਕੌਂਸਲਰ 2006 'ਚ। ਉਸ ਤੋਂ ਬਾਅਦ ਇਹਨਾਂ ਨੇ 3 ਇਲੈਕਸ਼ਨਾਂ ਲਗਾਤਾਰ ਵਾਰਡ 5 ਦੇ ਵਿੱਚ ਜਿੱਤੀਆਂ। ਤੇ ਹੁਣ ਇਹ ਬੜੇ ਸਟਰੋਂਗ ਕੰਟੈਂਡਰ ਮੰਨੇ ਜਾਂਦੇ ਆ। ਜਿਹੜੇ ਮਿਸਟਰ ਡੈਸਕੋ ਹੈਗੇ ਆ, ਉਹਨਾਂ ਨੇ ਵੋਇਸ ਚੱਕੀ ਸੀਗੀ ਮਿਨਿਸਟੀਰੀਅਲ ਜ਼ੋਨਿੰਗ ਆਰਡਰ ਦੇ ਅਗੇਂਸਟ। ਠੀਕ ਹੈ। ਤੇ ਉਹਨਾਂ ਦਾ ਜਿਹੜਾ ਉਹ ਵੀ ਤੁਹਾਨੂੰ ਪਤਾ ਬੜਾ ਕਾਮਯਾਬ ਰਿਹਾ, ਉਹਨਾਂ ਦਾ ਰੌਲਾ ਰੱਪਾ, ਤੇ ਪ੍ਰੋਜੈਕਟ ਕੈਂਸਲ ਵੀ ਹੋਏ। ਉਸ ਤੋਂ ਬਾਅਦ ਉਸ ਤੋਂ ਇਲਾਵਾ 5 ਹੋਰ 11 ਕਾਉਂਸਲਰ ਦੇ ਵਿੱਚੋਂ 5 ਹੋਰ ਸਿਟੀ ਕੌਂਸਲਰ ਵੀ ਕੰਸੀਡਰ ਕਰ ਰਹੇ ਹੈ ਮੇਅਰ ਦੀ ਇਲੈਕਸ਼ਨ 'ਚ ਲੜਨ ਵਾਸਤੇ। ਹੁਣ ਦੇਖਣਾ ਇਹ ਹੈ ਕਿ ਕਿਹਨੂੰ ਬੋਨੀ ਕਰੋਂਬੀ ਵੱਲੋਂ ਅਨਾਊਂਸ ਮਿਲਦੀ ਹੈ, ਕੀ ਕਹਿੰਦੇ ਆ, ਐਂਡੋਰਸਮੈਂਟ ਜਿਹੜੀ ਇੱਕ ਬੜਾ ਕਹਿੰਦੇ ਆ ਪਿਵਟਲ ਰੋਲ ਪਲੇ ਕਰਦੀ ਹੈ। ਹੁਣ ਇਹਨਾਂ ਨੂੰ ਮਿਲਦੀ ਹੈ ਕਿ ਨਹੀਂ ਮਿਲਦੀ, ਓਨਲੀ ਟਾਈਮ ਇਜ਼ ਗੋਇੰਗ ਟੂ ਟੈਲ। ਸੋ ਦੇਖਦੇ ਹਾਂ ਕਿ ਹੁਣ ਕੀ ਹੁੰਦਾ। ਤੇ ਇਹ ਥੋੜ੍ਹੀ ਜਿਹੀ ਤੁਹਾਨੂੰ ਅੱਖ ਰੱਖਣੀ ਪੈਣੀ, ਕਿਉਂਕਿ ਐਨੀਵਨ ਹੂ ਬਿਕਮਸ ਮੇਅਰ ਵਿਲ ਹੈਵ ਅ ਲੌਂਗ ਬੀਅਰਿੰਗ ਔਨ ਦਾ ਫਿਊਚਰ ਆਫ ਸਿਟੀ ਆਫ ਮਿਸਿਸਾਗਾ। ਡਗ ਫੋਰਡ ਸਾਹਿਬ ਨੇ ਪਹਿਲਾਂ ਹੀ ਇਹ ਇੱਕ ਸੋਚ ਦਾ ਫੁਰਨਾ ਛੱਡ ਦਿੱਤਾ ਕਿ ਉਹ ਜਿਹੜਾ ਪੀਲ ਰੀਜਨ ਸਪਲਿਟ ਆ ਉਹ ਸ਼ਾਇਦ ਨਾ ਕਰਨ। ਠੀਕ ਹੈ ਜੀ। ਹੁਣ ਜਿਹੜੇ ਵਾਰਡ ਕਾਉਂਸਲਰ ਜਿਹੜੇ ਆ ਉਹ ਕੋਸ਼ਿਸ਼ ਕਰ ਰਹੇ ਆ, ਕੰਸੀਡਰ ਕਰ ਰਹੇ ਆ ਮੇਅਰ ਦੀ ਇਲੈਕਸ਼ਨ 'ਚ ਲੜਨ ਵਾਸਤੇ। ਕਾਉਂਸਲਰ ਐਲਵਿਨ ਟੈਜ਼ੋ ਵਾਰਡ ਨੰਬਰ 2 ਦੇ ਕੰਸੀਡਰ ਕਰ ਰਹੇ ਆ। ਵਾਰਡ ਨੰਬਰ 4 ਕਾਉਂਸਲਰ ਜੌਨ ਕੋਵੈਕ ਉਹ ਵੀ ਕਰ ਰਹੇ ਆ। ਦੀਪਿਕਾ ਡਮੈਰਲਾ ਕਾਉਂਸਲਰ ਫॉर ਵਾਰਡ 7, ਉਹਨਾਂ ਨੇ ਹਲੇ ਕੋਈ ਡਿਸੀਜ਼ਨ ਨਹੀਂ ਬਣਾਇਆ। ਸਿਊ ਮੈਕਫੈਡਨ ਉਹ ਵਾਰਡ 10 ਦੇ ਕਾਉਂਸਲਰ ਹੈ। ਸੋ ਦੇਖਦੇ ਹਾਂ। ਐਂਡ ਵਾਰਡ ਕਾਉਂਸਲਰ 11 ਜਿਹੜੇ ਹੈਗੇ ਆ ਮਿਸਟਰ ਬ੍ਰੈਡ ਬੱਟ, ਉਹ ਵੀ ਸ਼ਾਇਦ ਆਪਣੇ ਆਪ ਨੂੰ ਹਲੇ ਕੰਸੀਡਰ ਕਰ ਰਹੇ ਕੈਂਡੀਡੇਸੀ ਦੇ ਵਿੱਚ। ਸੋ ਇਟ ਵਿਲ ਬੀ ਸੀਨ ਵੈਰੀ ਸੂਨ ਕਿ ਕੀ ਹੁੰਦਾ। ਸੋ ਜਿਹੜੇ ਕੈਰੋਲਿਨ ਪਾਰਿਸ਼ ਹੈਗੇ ਆ, ਉਹ ਕਹਿੰਦੇ ਆ ਕਿ ਜੇ ਮੈਂ ਰਨ ਕਰਾਂਗੀ, ਆਈ ਵਿਲ ਰਿਜ਼ਾਈਨ ਫਰੋਮ ਮਾਈ ਵਾਰਡ 5 ਕਾਉਂਸਲਰ ਪੋਜੀਸ਼ਨ। ਇਸ ਕਰਕੇ ਕਿ ਵੀ ਜਿਹੜਾ ਖਰਚਾ ਉਹ ਘੱਟ ਜਾਊਗਾ। ਇੱਕੋ ਟਾਈਮ 'ਤੇ 2 ਬਾਈ ਇਲੈਕਸ਼ਨ ਨਾਲ ਸ਼ਾਇਦ ਖਰਚਾ ਘੱਟ ਹੁੰਦਾ। ਸੋ ਆਈ ਥਿੰਕ ਸਮਵਨ ਇਨ ਯੂ ਮੇ ਨੋ ਇਟ ਬੈਟਰ। ਤੁਹਾਨੂੰ ਕੀ ਲੱਗਦਾ ਕਿ ਇਹ ਕਿੱਦਾਂ ਦੀ ਮੂਵ ਹੈਗੀ ਆ, ਰਾਈਟ ਔਰ ਰੋਂਗ, ਬੈਸਟ ਔਰ ਬੈਡ? ਸੋ ਪਲੀਜ਼ ਸ਼ੇਅਰ ਯੂਰ ਮਾਈਂਡ ਸੈਟ ਵਿਦ ਅਸ। ਸਾਨੂੰ ਪਤਾ ਲੱਗੇ ਕਿ ਤੁਹਾਡੀ ਇਹਦੇ ਬਾਰੇ ਕੀ ਨਜ਼ਰੀਆ ਹੈਗਾ ਖਬਰ ਦੇ ਬਾਰੇ। ਉਸ ਤੋਂ ਇਲਾਵਾ ਜਿਹੜੀ ਇੱਕ ਖਬਰ ਸਾਡੇ ਸਾਹਮਣੇ ਹੋਰ ਖੁੱਲ੍ਹੀ ਹੈ, ਜਿਹੜੀ ਤੁਹਾਨੂੰ ਅਸੀਂ ਕੱਲ੍ਹ ਵੀ ਦੱਸਿਆ ਸੀਗਾ ਕਿ ਮਾਈਂਡਫੁਲ ਮੈਡੀਟੇਸ਼ਨ 7 ਦਸੰਬਰ ਨੂੰ ਔਨਲਾਈਨ ਹੋਣੀ ਹੈ ਜੀ, ਆਪਣਾ ਵਰਚੁਅਲੀ। ਜੇ ਤੁਸੀਂ ਇਹਦੇ ਪਾਰਟ ਲੈਣਾ ਚਾਹੁੰਦੇ ਹੋ ਤਾਂ ਬਰੈਂਪਟਨ ਗਾਰਡਨ ਦੇ ਵੈਬਸਾਈਟ 'ਤੇ ਜਾ ਕੇ ਤੁਸੀਂ ਇਹਦੇ 'ਚ ਰਜਿਸਟਰ ਕਰ ਸਕਦੇ ਹੋ ਆਪਣੇ ਆਪ ਨੂੰ। ਸੋ ਪਲੀਜ਼ ਫੀਲ ਫਰੀ ਟੂ ਗੋ ਦੇਅਰ ਐਂਡ ਮੇਕ ਯੂਰ ਸੈਲਫ ਐਟ ਪੀਸ। ਸਕਾਰਬੋਰੋ ਦੇ ਵਿੱਚ ਇੱਕ ਬੈਸਟ ਬਾਏ ਸਟੋਰ ਹੈ ਜੀ। ਬੈਸਟ ਬਾਏ ਸਟੋਰ ਦੇ ਵਿੱਚ ਥੈਫਟ ਹੋ ਰਹੀ ਸੀ। ਠੀਕ ਹੈ ਜੀ। ਤੇ ਉੱਥੇ ਰੱਬ ਸਬੱਬੀ ਇੱਕ ਪੁਲਿਸ ਅਫਸਰ ਵੀ ਖੜਾ ਸੀ। ਸੋ ਪੁਲਿਸ ਅਫਸਰ ਨੇ ਉਹ ਜਿਹੜਾ ਥੈਫਟ ਕਰ ਰਿਹਾ ਸੀ ਬੰਦਾ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਵਿੱਚੋਂ ਇੱਕ ਨੇ ਉਹਨੂੰ ਸਟੈਪ ਕਰਤਾ, ਆਫਿਸਰ ਨੂੰ। ਤੇ ਆਫਿਸਰ ਦੀ ਕਿਸਮਤ ਚੰਗੀ ਸੀ ਕਿ ਸਟੈਬਿੰਗ ਉਹਦੀ ਰਿਸਟ 'ਤੇ ਹੋਈ। ਤੇ ਫਟਾਫਟ ਉੱਥੋਂ ਦੇ ਜਿਹੜੇ ਸਟਾਫ ਸੀਗਾ ਜਾਂ ਪੈਰਾਮੈਡਿਕ ਸੀਗੇ, ਉਹਨਾਂ ਨੇ ਫਟਾਫਟ ਉਹਦੇ 'ਤੇ ਬੈਂਡੇਜ ਕਰਕੇ ਉਹਦਾ ਜਿਹੜਾ ਬਲੱਡ ਫਲੋ ਸਟਾਪ ਕਰ ਦਿੱਤਾ। ਜ਼ਿਆਦਾ ਡੈਮੇਜ ਨਹੀਂ ਹੋਇਆ। ਇਹ ਅੱਜ ਦੀ ਕੋਈ 11:45 ਵਜੇ ਦੀ ਸਵੇਰ ਦੀ ਖਬਰ ਆ। ਸੋ ਇਹ ਚੋਰੀ ਕਰ ਰਹੇ ਸੀਗੇ ਜਦੋਂ ਉਹਨਾਂ ਨੂੰ ਰੋਕਿਆ ਗਿਆ। ਥੈਫਟ ਦੇ ਕੇਸਿਸ ਬਹੁਤ ਜ਼ਿਆਦਾ ਵਧੇ ਹੋਏ ਆ ਜੀ। ਤੇ ਉਹਨਾਂ ਨੂੰ ਰੋਕਣ ਲਈ ਜਿਹੜੀ ਪੀਲ ਪੁਲਿਸ ਹੈਗੀ ਹੈ ਜੀ, ਇੱਕ ਪਾਇਲਟ ਪ੍ਰੋਜੈਕਟ, ਅੱਜ ਕੱਲ੍ਹ ਦਾ ਪਾਇਲਟ ਪ੍ਰੋਜੈਕਟ ਬੜੇ ਚੱਲ ਰਹੇ ਆ। ਆਪਣਾ ਸਕੁਏਅਰ 1 ਦੇ ਨਾਲ ਰਲ ਕੇ ਜਿਹੜੀ ਪੁਲਿਸ ਹੈਗੀ ਆ ਪੈਟਰੋਲ ਕਰੇਗੀ ਔਨ ਫੁੱਟ ਤੇ ਇਨ ਦਾ ਸਟੋਰ। ਤੇ ਇਹ ਕੋਆਰਡੀਨੇਟ ਕਰੇਗੀ ਤੁਹਾਡੇ ਉਹਨਾਂ ਦੇ ਨਾਲ ਸਿਕਿਉਰਿਟੀ ਸਟਾਫ ਦੇ ਨਾਲ, ਤਾਂ ਕਿ ਉੱਥੇ ਚੋਰੀਆਂ ਜਿਹੜੀਆਂ ਹੁਣ ਹੌਲੀਡੇ ਸੀਜ਼ਨ ਦੇ ਵਿੱਚ ਰਿਪੋਰਟ ਹੁੰਦੀਆਂ ਨੇ, ਉਹਨਾਂ 'ਤੇ ਨੱਥ ਪਾਈ ਜਾ ਸਕੇ। ਠੀਕ ਹੈ ਜੀ। ਉਹਨਾਂ ਦੇ ਨੱਥ ਪਾਈ ਜਾ ਸਕੇ। ਤੇ ਇਹ ਪੀਲ ਪੁਲਿਸ ਦਾ ਕਹਿੰਦੇ ਆ ਪਾਇਲਟ ਪ੍ਰੋਜੈਕਟ ਆ।
ਦੇਖਣ ਵਾਲੀ ਗੱਲ ਇਹ ਹੈ ਕਿ ਇਹ ਪਾਇਲਟ ਪ੍ਰੋਜੈਕਟ ਕਿੰਨੀਆਂ ਕੁ ਚੋਰੀਆਂ ਰੋਕ ਸਕਦਾ। ਸੋ ਲੈਟਸ ਸੀ ਹਾਊ ਇਟ ਵਰਕਸ। ਪਰ ਇਹ ਗੱਲ ਸਹੀ ਆ ਕਿ ਜਿਹੜੀਆਂ ਸਟੋਰਾਂ 'ਚ ਚੋਰੀਆਂ ਹੁੰਦੀਆਂ ਨੇ ਉਹ ਸਾਨੂੰ ਸਾਰਿਆਂ ਨੂੰ ਅਫੈਕਟ ਕਰਦੀਆਂ। ਕਿੱਦਾਂ ਅਫੈਕਟ ਕਰਦੀਆਂ? ਕਿਉਂਕਿ ਅਸੀਂ ਉਹ ਜਿਹੜੀ ਸ਼ਰਿੰਕੇਜ ਕਹਿੰਦੇ ਉਹਨੂੰ, ਉਹ ਸ਼ਰਿੰਕੇਜ ਜਿਹੜੀ ਹੁੰਦੀ ਹੈ ਵੀ ਪੇ ਫॉर दैट। ਉਹ ਜਿਹੜੇ ਪ੍ਰਾਈਸ ਰਿਵੀਜ਼ਨ ਹੁੰਦੀ ਹੈ, ਸਟੋਰ ਜਦੋਂ ਕੀਮਤਾਂ ਲਗਾਉਂਦੇ ਆ ਉਹਦੇ 'ਚੋਂ ਸ਼ਰਿੰਕੇਜ ਦਾ ਫੈਕਟਰ ਵੀ ਲੈ ਕੇ ਚੱਲਦੇ ਆ। ਅਤੇ ਉਹਦਾ ਮਤਲਬ ਇਹ ਹੈ ਕਿ ਜਿੰਨਾ ਲਾਸ ਹੋਇਆ ਉਹਦੇ ਤੁਸੀਂ ਹੈਲਪ ਕਰ ਰਹੇ ਹੋ। ਆਰਗੇਨਾਈਜ਼ਡ ਰਿਟੇਲ ਰੋਬਰੀਜ਼ ਇਹਨੂੰ ਕਿਹਾ ਗਿਆ। ਇਹ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਇਹ ਆਮ ਦੇਖਣ ਜਾ ਰਹੀਆਂ। ਹਰ ਦੂਜੇ ਦਿਨ 2-4 ਖਬਰਾਂ ਸਾਨੂੰ ਮਿਲ ਜਾਂਦੀਆਂ। ਪਿੱਛੇ ਜੇ ਬਰੈਮਲੇ ਸਿਟੀ ਸੈਂਟਰ ਦੇ ਵਿੱਚ ਡਾਇਮੰਡ ਸਟੋਰ ਦੇ ਉੱਤੇ ਉਹਦੇ ਸ਼ੋਕੇਸ ਭੰਨ ਕੇ ਚੋਰੀ ਕੀਤੀ ਗਈ ਸੀ। ਫਿਰ ਅੱਜ ਖਬਰ ਇਹ ਆਈ ਹੈ ਕਿ ਜਿਹੜਾ ਕਾਰਟੀਅਰ ਸਟੋਰ ਹੈ ਯਾਰਕਡੇਲ ਮਾਲ ਦੇ ਵਿੱਚ, ਉੱਥੇ ਵੀ ਇਹ ਕੰਮ ਕੀਤਾ ਗਿਆ। ਉੱਥੇ ਵੀ ਜੁਐਲਰੀ ਚੋਰੀ ਕੀਤੀ ਗਈ ਹੈ। ਹੁਣ ਠੀਕ ਹੈ ਕਿ ਜੁਐਲਰੀ ਜਿਹੜੀਆਂ ਨੇ ਇੰਸ਼ੋਰਡ ਹੈਗੀਆਂ ਨੇ, ਬਟ ਐਵਰੀਥਿੰਗ ਫਾਲਸ ਬੈਕ ਔਨ ਅਸ। ਇਹ ਸਾਡੀਆਂ ਕੁਛ ਲੋਕਲ ਨਿਊਜ਼ ਸੀਗੀਆਂ ਜਿਹੜੀਆਂ ਮੈਂ ਜ਼ਰੂਰੀ ਸਮਝਿਆ ਤੁਹਾਡੇ ਨਾਲ ਡਿਸਕਸ ਕਰਨੀਆਂ। ਸੋ ਉਮੀਦ ਹੈ ਕਿ ਤੁਹਾਨੂੰ ਇਹ ਠੀਕ ਲੱਗੀਆਂ ਹੋਣਗੀਆਂ। ਦੂਸਰੇ ਪਾਸੇ ਜਿਹੜੀ ਹੁਣ ਅਸੀਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦੇ ਸੀਗੇ ਮਾਰਕੀਟ ਦੀ, ਹਾਊਸਿੰਗ ਮਾਰਕੀਟ ਦੀ, ਅੱਜ ਅਸੀਂ ਤੁਹਾਡੇ ਨਾਲ ਥੋੜ੍ਹੀ ਜਿਹੀ ਉਹਨੂੰ ਤਫਸੀਲ 'ਚ ਗੱਲ ਕਰਨੀ ਚਾਹਾਂਗੇ। ਸਭ ਤੋਂ ਪਹਿਲਾਂ ਤਾਂ ਜੋ ਅਸੀਂ ਤੁਹਾਡੇ ਅੱਗੇ ਲੈ ਕੇ ਆ ਰਹੇ ਹਾਂ ਉਹ ਇੱਕ ਸਕਰੀਨ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ। ਇਹਦੇ 'ਚ ਤੁਸੀਂ ਦੇਖੋਗੇ ਕਿ ਇਹ ਇੱਕ ਸਮਰੀ ਹੈ। ਇਹ ਜਿਹੜੀ ਸਮਰੀ ਹੈ ਇਹ ਦੱਸਦੀ ਹੈ ਕਿ ਪਿਛਲੇ ਸਾਲ ਦੇ ਨਾਲੋਂ ਤੇ ਹੁਣ ਮਾਰਕੀਟ ਦੇ ਵਿੱਚ ਕੀ ਬਦਲਾਵ ਕੀਤੇ ਗਏ ਆ। ਮਾਰਕੀਟ ਆਪਾਂ ਗੱਲ ਕਰਦੇ ਹਾਂ ਰੀਅਲ estate ਮਾਰਕੀਟ ਦੀ। ਸੋ ਤੁਸੀਂ ਜਿੱਦਾਂ ਕਿ ਇਸ ਸਕਰੀਨ ਤੋਂ ਬਿਲਕੁਲ ਸਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਸੇਲਾਂ ਦੀ ਗਿਣਤੀ ਜਿਹੜੀ ਹੈ 2023 ਦੇ ਨਾਲੋਂ ਐਤਕੀ ਥੋੜ੍ਹੀ ਜਿਹੀ ਜਿਹੜੀ ਆ ਉਹ ਘਟੀ ਆ। ਸੋ ਸੌਰੀ 2022 ਨਾਲੋਂ 2022 'ਚ 4507 ਯੂਨਿਟ ਵਿਕੇ ਸੀਗੇ, ਹੁਣ ਵਿਕੇ ਆ 4200 ਤੇ 6% ਸੇਲਾਂ ਘਟ ਗਈਆਂ। ਸੇਲਾਂ ਘਟੀਆਂ, ਪ੍ਰਾਈਸ ਨਹੀਂ ਘਟਿਆ, ਸੇਲਾਂ ਘਟੀਆਂ। ਨਵੀਆਂ ਲਿਸਟਿੰਗਾਂ ਜਿਹੜੀਆਂ ਨੇ ਉਹ 16.5% ਉੱਪਰ ਚਲੇ ਗਏ। ਪਿਛਲੇ ਸਾਲ ਕੋਈ 9053 ਦਰਜ ਕੀਤੀਆਂ ਗਈਆਂ ਸੀਗੀਆਂ ਤੇ ਹੁਣ 10545 ਦਰਜ ਕੀਤੀਆਂ ਗਈਆਂ। ਇਹ 16.5% ਦਾ ਵਾਧਾ ਹੋਇਆ। ਐਕਟਿਵ ਲਿਸਟਿੰਗ ਜਿਹੜੀਆਂ ਨੇ ਉਹ 40.7% ਵੱਧ ਗਈਆਂ। This is the reason that will cause home prices to tumble down more. ਐਕਟਿਵ ਲਿਸਟਿੰਗ, ਮਕਾਨ ਖੜੇ ਆ, ਵਿਕ ਨਹੀਂ ਰਹੇ। ਠੀਕ ਹੈ, ਹੁਣ ਇਹ ਨਹੀਂ ਪਤਾ ਕਿ ਇਹਨਾਂ 'ਚੋਂ ਕਿੰਨੇ ਮੋਟੀਵੇਟਡ ਸੈਲਰ ਆ, ਕਿੰਨਿਆਂ ਨੇ ਸਿਰਫ ਮਾਰਕੀਟ ਨੂੰ ਟੈਸਟ ਕਰਨ 'ਤੇ ਲਾਇਆ। ਐਵਰੇਜ ਕੀਮਤ ਜਿਹੜੀ ਹੈ ਉਹਦੇ 'ਚ ਪਿਛਲੇ ਸਾਲ ਨਾਲੋਂ ਕੋਈ ਜ਼ਿਆਦਾ ਫਰਕ ਨਹੀਂ ਪਿਆ। ਤੁਸੀਂ ਨਜ਼ਰ ਮਾਰੋ ਤੇ ਤੁਸੀਂ ਦੇਖੋਗੇ ਕਿ ਇਸ ਵਾਰੀ ਜਿਹੜਾ ਐਵਰੇਜ ਪ੍ਰਾਈਸ ਆਇਆ $1,82,179 ਦਾ ਆਇਆ। ਪਿਛਲੇ ਸਾਲ $1,79,420 ਦਾ ਸੀ। ਤਕਰੀਬਨ $2,000-$2,600 ਦਾ ਫਰਕ ਪਿਆ। $2,600 ਇਜ਼ ਪੀਨਟਸ, 0.3% ਇਨਕਰੀਜ਼ ਹੋਇਆ। ਠੀਕ ਹੈ ਜੀ। ਸੋ ਵੀ ਕੈਨ ਸੇਫਲੀ ਸੇ ਇਟ ਇਜ਼ ਨੈਗਲੀਜੀਬਲ। ਡੇਜ਼ ਔਨ ਮਾਰਕੀਟ ਜਿਹੜੇ ਆ ਜਦੋਂ ਲਿਸਟਿੰਗ ਰੀਜ਼ਨੇਬਲ ਪ੍ਰਾਈਸ 'ਤੇ ਵਿਕਦੀ ਆ ਉਹ ਹੈਗੇ ਆ 13.6% ਉੱਪਰ ਗਏ ਆ। ਇਟਸ ਨੋਟ ਅ ਬਿਗ ਡੀਲ। ਮਤਲਬ ਨੰਬਰ ਦੀ ਗੱਲ ਕਰਾਂ ਤੁਸੀਂ ਹੱਸਣ ਲੱਗ ਜਾਣਾ। ਪਹਿਲਾਂ ਪਿਛਲੇ ਸਾਲ 22 ਦਿਨਾਂ 'ਚ ਮਕਾਨ ਵਿਕਦੇ ਸੀਗੇ ਤੇ ਹੁਣ 5 ਦਿਨਾਂ 'ਚ ਵਿਕਦੇ ਆ। ਜਿਹੜੇ ਪ੍ਰੋਪਰਟੀ ਡੇਜ਼ ਔਨ ਮਾਰਕੀਟ ਆ ਉਹ 18.2% ਉੱਪਰ ਗਏ। ਉਹਦਾ ਕੀ ਮਤਲਬ ਹੈ? ਉਹਦਾ ਮਤਲਬ ਹੈ ਕਿ ਪ੍ਰੋਪਰਟੀ ਅੱਜ ਲਿਸਟ ਹੋਈ, ਨਹੀਂ ਵਿਕੀ, ਮਹੀਨੇ ਬਾਅਦ ਲਾ ਲਈ, ਨਵੇਂ ਪ੍ਰਾਈਸ 'ਤੇ ਫੇਰ ਲਾ ਦਿੱਤੀ, ਫੇਰ 15-20 ਦਿਨ ਰਹੀ, ਨਹੀਂ ਵਿਕੀ, ਫੇਰ ਲਾ ਲਈ, ਫਿਰ ਤੀਸਰਾ ਪ੍ਰਾਈਸ ਲੋ ਕੀਤਾ। ਰੀਲਿਸਟ ਕਰਦੇ ਲੋਕੀ, ਬਾਰ-ਬਾਰ ਟਰਾਈ ਕਰਦੇ ਕਿ ਸਾਨੂੰ ਵਧੀਆ ਪ੍ਰਾਈਸ ਮਿਲ ਜੇ। ਮਾਰਕੀਟ ਨੇ ਹੀ ਡਿਟਰਮਿਨ ਕਰਨਾ ਕਿ ਰਾਈਟ ਪ੍ਰਾਈਸ ਕੀ ਹੈ। ਠੀਕ ਹੈ, ਉਹ ਜੋ ਵਿਕਦੀ ਹੈ ਫਿਰ ਉਹ ਪ੍ਰੋਪਰਟੀ ਡੇ ਜਦੋਂ ਪਹਿਲੀ ਵਾਰੀ ਲਿਸਟ ਹੋਈ ਸੀਗੀ। ਠੀਕ ਹੈ, ਇਹ ਨਹੀਂ ਕਿ ਪਿਛਲੇ ਸਾਲਾਂ ਦੀ ਗੱਲ ਕਰਦੇ, ਇਸ ਸਾਲ ਦੀ, ਉਸ ਤੋਂ ਲੈ ਕੇ ਕਦੋਂ ਵਿਕੀ ਆ ਉਹ ਟੋਟਲ ਪ੍ਰੋਪਰਟੀ ਡੇਜ਼ ਹੁੰਦੇ ਆ, ਉਹ 39 ਤੇ ਚਲੇ ਗਏ। ਮਤਲਬ ਇਹ ਕਿ ਤੁਸੀਂ ਇਹ ਲੈ ਕੇ ਚੱਲੋ ਮੋਟਾ ਹਿਸਾਬ ਕਿ ਤੁਹਾਨੂੰ ਮਕਾਨ ਵੇਚਣ ਨੂੰ 40 ਦਿਨ ਲੱਗਣੇ ਆ ਤੇ 40 ਦਿਨਾਂ 'ਚ ਮਕਾਨ ਵਿਕ ਗਿਆ, ਠੀਕ ਹੈ। ਨਹੀਂ ਤਾਂ ਕੋਈ ਨਾ ਕੋਈ ਉਹਦੇ 'ਚ ਗੜਬੜ ਜਿਹੜੀ ਹੈ ਉਹ ਜ਼ਰੂਰ ਆ। ਹੁਣ ਉਹ ਗੜਬੜ ਤੁਹਾਡੇ ਮਕਾਨ ਦੇ ਪ੍ਰਾਈਸ 'ਚ ਹੀ ਹੋ ਸਕਦੀ ਹੈ ਇੱਕ,
ਜਾਂ ਦੂਸਰੀ ਗੜਬੜ ਤੁਹਾਡੇ ਹੋ ਸਕਦੀ ਹੈ ਕਿ ਤੁਹਾਡੀ ਪ੍ਰੋਪਰਟੀ ਦੀ ਜਿਹੜੀ ਸ਼ੋਇੰਗ ਹੈਗੀ ਆ ਉਹ ਵਧੀਆ ਨਹੀਂ ਹੋ ਰਹੀ, ਉਹਦੇ 'ਚ ਹੋ ਸਕਦੀ ਹੈ। ਠੀਕ ਹੈ, ਹੁਣ ਜਿਹੜਾ ਅਸੀਂ ਤੁਹਾਡਾ ਡੇਟਾ ਸ਼ੇਅਰ ਕਰਨ ਲੱਗੇ ਹਾਂ ਜੀ, ਇਹ ਹੈਗਾ ਸੇਲਸ ਡੇਟਾ। ਹੁਣ ਇਹਦੇ 'ਚ ਦੋ ਹਿੱਸੇ ਆ, ਇੱਕ ਤਾਂ ਹੈਗਾ ਜੀ ਐਵਰੇਜ ਪ੍ਰਾਈਸ ਬਾਏ ਮੇਜਰ ਸੇਲਸ ਐਂਡ ਐਵਰੇਜ ਪ੍ਰਾਈਸ ਮੇਜਰ ਹਾਊਸ ਟਾਈਪਸ। ਠੀਕ ਹੈ, ਹੁਣ ਜੇ ਤੁਸੀਂ ਇਸ ਚਾਰਟ ਨੂੰ ਚੰਗੀ ਤਰ੍ਹਾਂ ਨਜ਼ਰ ਮਾਰ ਕੇ ਦੇਖੋਗੇ, ਮੈਂ ਕੋਸ਼ਿਸ਼ ਕਰਦਾ ਤੁਹਾਡੇ ਅੱਗੇ ਇਹਨੂੰ ਵੱਡਾ ਕਰਦੇ ਹਾਂ। ਤੋ ਆਹ ਤੁਸੀਂ ਚਾਰਟ ਤੁਹਾਡੇ ਸਾਹਮਣੇ ਜਦੋਂ ਆਇਆ, ਤੁਸੀਂ ਦੇਖੋਗੇ ਕਿ 416 ਕੋਡ, 905 ਕੋਡ, ਫਿਰ ਟੋਟਲ, ਫਿਰ ਐਵਰੇਜ ਪ੍ਰਾਈਸ 416 905 ਟੋਟਲ। ਉਸ ਤੋਂ ਥੱਲੜੀ ਜਿਹੜਾ ਚਾਰਟ ਹੈ ਉਹਦੇ 'ਚ ਲਿਖਿਆ ਈਅਰ ਓਵਰ ਈਅਰ ਪਰਸੈਂਟ ਚੇਂਜ। ਹੁਣ ਤੁਹਾਡੇ ਸਾਹਮਣੇ ਹੈ ਕਿ ਡੀਟੈਸਟ ਮਕਾਨ ਜਿਹੜੇ ਹੈਗੇ ਆ 416 ਰੀਜਨ ਜਿਹੜਾ ਕਿ ਟੋਰਾਂਟੋ ਕਿਹਾ ਜਾਂਦਾ, ਇਹ ਨਹੀਂ ਕਿ ਤੁਹਾਡਾ ਬਰੈਂਪਟਨ ਜੇ ਤੁਸੀਂ 416 ਫੋਨ ਨੰਬਰ ਲਿਆ ਉਹ ਤੁਹਾਡਾ ਉਹਦੇ 'ਚ ਕਾਊਂਟ ਹੋ ਗਿਆ। 416 ਮੀਨਸ ਸਿਟੀ ਆਫ ਟੋਰਾਂਟੋ, 905 ਮੀਨਸ ਰੈਸਟ ਆਫ GTA। ਸੋ 461 ਡਿਟੈਚਡ ਮਕਾਨ ਵਿਕੇ ਆ, 825 ਕੰਡੋਮੀਨੀਅਮ ਵਿਕੇ ਆ। ਕੰਡੋਮੀਨੀਅਮ ਦੀ ਜਿਹੜੀ ਸੇਲ ਆ ਉਹ ਬਹੁਤ ਜ਼ਿਆਦਾ ਗਈ ਹੈ ਨਾ, 825 ਕੰਡੋਮੀਨੀਅਮ ਜ਼ਿਆਦਾ ਹੈਗੇ ਟੋਰਾਂਟੋ, ਸੋ ਜ਼ਿਆਦਾ ਵਿਕਣੇ ਆ। 168 ਵਿਕੇ ਆ ਸੈਮੀ ਤੇ 140 ਵਿਕੇ ਆ ਰੱਬ ਤੁਹਾਡਾ ਭਲਾ ਕਰੇ ਟਾਊਨ ਹੋਮ। ਸੋ 905 ਦੇ ਵਿੱਚ ਕੰਡੋਮੀਨੀਅਮ ਘੱਟ ਆ। ਠੀਕ ਹੈ ਜੀ, ਜ਼ਿਆਦਾ ਕੀ ਵਿਕੇ ਆ ਡੀਟੈਸਟ, ਉਸ ਤੋਂ ਬਾਅਦ ਵਿਕੇ ਆ ਸੈਮੀ ਉਸ ਤੋਂ ਬਾਅਦ ਵਿਕੇ ਆ ਟਾਊਨ ਹੋਮ 556, ਫਿਰ ਵਿਕੇ ਆ ਤੁਹਾਡੇ ਫਿਰ ਵਿਕੇ ਆ ਤੁਹਾਡੇ ਕੰਡੋਸ, ਫਿਰ ਵਿਕੇ ਟਾਊਨ ਹੋਮ ਸੈਮੀਜ਼, ਜ਼ਬਾਨ ਥਤਲਾ ਜਾਂਦੀ। ਸੋ 1420 ਰੈਸਟ ਆਫ GTA ਡੀਟੈਸਟ, 236 ਸੈਮੀ, 556 ਟਾਊਨ ਹੋਮ, 387 ਕੰਡੋਮੀਨੀਅਮ ਅਪਾਰਟਮੈਂਟ। ਹੁਣ ਪਰਸੈਂਟੇਜ ਚੇਂਜ ਕੀ ਹੈ, ਤੁਸੀਂ ਦੇਖੋਗੇ ਕਿ ਡੀਟੈਲਸ ਦੀ ਪਰਸੈਂਟੇਜ 416 ਦੇ ਵਿੱਚ ਗਿਰੀ ਹੈ 14.5%, ਸੈਮੀ 0.6% ਉੱਪਰ ਗਏ, ਟਾਊਨ ਹੋਮ 20% ਥੱਲੇ ਡਿੱਗੇ, ਕੰਡੋ ਅਪਾਰਟਮੈਂਟ 8.2% ਥੱਲੇ ਡਿੱਗੇ। 905 ਦੇ ਵਿੱਚ ਡੀਟੈਲਸ ਦੀ ਸੇਲ ਜਿਹੜੀ ਆ ਉਹ ਡਿੱਗੀ ਆ 5.3%, ਸੈਮੀ ਦੀ ਵਧੀ ਹੈ 11.3%, ਟਾਊਨ ਹੋਮ ਘਟ ਗਏ 5.3%, ਤੇ ਤਕਰੀਬਨ 5.9% ਘਟ ਗਏ ਹੈ ਤੁਹਾਡੇ 0.5% ਘਟ ਗਏ ਤੁਹਾਡੇ ਕੰਡੋਮੀਨੀਅਮ ਅਪਾਰਟਮੈਂਟ। ਠੀਕ ਹੈ ਜੀ, ਇਹ ਪ੍ਰੈਫਰੈਂਸ ਆਰਡਰ ਵੀ ਹੈਗਾ ਲੋਕਾਂ ਦਾ ਕਿ ਡੀਟੈਲਸ ਵੱਲ ਪਹਿਲਾਂ ਜਾਂਦੇ ਆ, ਨਹੀਂ ਮਿਲਦਾ ਸੈਮੀ ਵੱਲ ਆਉਂਦੇ, ਨਹੀਂ ਮਿਲਦਾ ਟਾਊਨ ਵੱਲ ਜਾਂਦੇ, ਨਹੀਂ ਮਿਲਦਾ ਕੰਡੋ ਵੱਲ ਜਾਂਦੇ। ਐਵਰੇਜ ਪ੍ਰਾਈਸ ਜਿਹੜਾ ਹੈ 416 ਦੇ ਵਿੱਚ 16 ਲੱਖ ਤੋਂ ਉੱਪਰ ਚਲਾ ਗਿਆ ਡੀਟੈਲਸ ਦਾ, ਜਦਕਿ ਰੈਸਟ ਆਫ GTA 13 ਦੇ ਆਸ-ਪਾਸ ਘੁੰਮ ਰਿਹਾ। ਉਸ ਤੋਂ ਬਾਅਦ ਸੈਮੀ ਜਿਹੜਾ 1212 'ਚ ਵਿਕ ਰਿਹਾ 416 'ਚ ਟੋਰਾਂਟੋ ਦੇ ਵਿੱਚ, ਦੂਸਰੇ ਪਾਸੇ ਰੈਸਟ ਆਫ GTA 9.5 ਦੇ ਨੇੜੇ ਤੇੜੇ। ਟਾਊਨ ਹੋਮ ਜਿਹੜਾ 962 ਦੇ ਆਸ-ਪਾਸ 416 ਜ਼ੋਨ ਦੇ ਵਿੱਚ, ਤੇ 866 ਜਾ ਰਿਹਾ ਰੈਸਟ ਆਫ GTA ਦੇ ਵਿੱਚ। ਟੋਰਾਂਟੋ ਦੇ ਵਿੱਚ ਕੰਡੋ ਅਪਾਰਟਮੈਂਟ ਦੀ ਐਵਰੇਜ ਕੀਮਤ ਜਿਹੜੀ ਹੈ 7,20,000 ਹੈ, ਤੇ 905 ਦੇ ਵਿੱਚ ਹੈਗੀ ਹੈ 690 ਦੇ ਆਸ-ਪਾਸ। ਹੁਣ ਪਿਛਲੇ ਸਾਲ ਨਾਲੋਂ ਹੁਣ ਕਿੰਨਾ ਫਰਕ ਪਿਆ, ਟੋਰਾਂਟੋ ਦੇ ਵਿੱਚ ਡੀਟੈਲਸ ਦੀਆਂ ਕੀਮਤਾਂ 3.5% ਵਧੀਆਂ, ਸੈਮੀ ਦੀਆਂ 2.4 ਵਧੀਆਂ, ਟਾਊਨ ਹੋਮ ਦੀਆਂ ਘਟ ਗਈਆਂ 3.6, ਕੰਡੋਮੀਨੀਅਮ ਅਪਾਰਟਮੈਂਟ ਦੇ ਘਟ ਗਈਆਂ 1.7। ਰੈਸਟ ਆਫ GTA ਦੇ ਵਿੱਚ 0.3% ਵਧੀਆਂ ਕੀਮਤਾਂ ਡੀਟੈਲਸ ਦੀਆਂ, 2.9% ਵਧੀਆਂ ਸੈਮੀ ਦੀਆਂ, 0.7% ਘਟੀਆਂ ਟਾਊਨ ਹੋਮ ਦੀਆਂ, 6.4% ਵਧੀਆਂ ਜਿਹੜੀਆਂ ਕੰਡੋਮੀਨੀਅਮ ਅਪਾਰਟਮੈਂਟ ਦੀਆਂ। ਇਹ ਮੋਟਾ ਡੇਟਾ ਤੁਹਾਡੇ ਸਾਹਮਣੇ ਹਾਜ਼ਰ ਹੈ। ਠੀਕ ਹੈ ਜੀ, ਸੋ ਟੋਰਾਂਟੋ ਤੁਹਾਨੂੰ ਪਤਾ ਹੈ ਕਰਾਊਡਡ ਸਿਟੀ ਹੈ, ਇੱਥੇ ਡਿਮਾਂਡ ਜਿਹੜੀ ਹੈ ਜ਼ਿਆਦਾ, ਇੱਥੇ ਜਗ੍ਹਾ ਦੀ ਕੀਮਤ ਬਹੁਤ ਜ਼ਿਆਦਾ। ਬੇਸਿਕਲੀ ਮਕਾਨ ਤੁਹਾਨੂੰ ਬਿਲਕੁਲ ਟੁੱਟਿਆ ਫੁੱਟਿਆ ਮਿਲੂਗਾ, ਪਰ ਤੁਸੀਂ ਹੈਰਾਨ ਹੋ ਜਾਣਾ ਦੇਖ ਕੇ ਕਿ ਯਾਰ ਇਹਦੀ ਕੀਮਤ ਜਿਹੜੀ ਆ 2 ਮਿਲੀਅਨ 2.5 ਮਿਲੀਅਨ ਦੇ ਉੱਤੇ ਕਿਉਂ ਜਾ ਰਹੀ ਹੈ। ਇਟ ਇਜ਼ ਜਸਟ ਦ ਪੀਸ ਆਫ ਲੈਂਡ ਔਨ ਵਿਚ ਦ ਹਾਊਸ ਇਜ਼ ਇਰੈਕਟਿਡ, ਉਹਦੀ ਵੈਲਿਊ ਜ਼ਿਆਦਾ। ਸੋ ਟੋਰਾਂਟੋ ਇਜ਼ ਟੋਟਲੀ ਡਿਫਰੈਂਟ ਬਾਲ ਗੇਮ। ਬਰੈਂਪਟਨ, ਮਿਸਿਸਾਗਾ, ਕੈਲੇਡੋਨ, ਦੇ ਹੈਵ ਡਿਫਰੈਂਟ ਬਾਲ ਗੇਮ। ਜਿੱਥੇ ਘੱਟ ਨਵੇਂ ਮਕਾਨ ਉੱਥੇ ਜ਼ਿਆਦਾ ਕੀਮਤਾਂ, ਜਿੱਥੇ ਜ਼ਿਆਦਾ ਨਵੇਂ ਮਕਾਨ ਉੱਥੇ ਘੱਟ ਕੀਮਤਾਂ। ਸੋ ਇਹ ਸਾਈਕੋਲੋਜੀਕਲੀ ਇਹ ਕਹਾਣੀ ਜਿਹੜੀ ਹੈ ਚੱਲੀ ਜਾਣੀ ਹੈ।
ਸੋ ਐਵਰੇਜ ਪ੍ਰਾਈਸ ਦੇ ਵਿੱਚ ਕੋਈ ਖਾਸ ਫਰਕ ਨਹੀਂ ਪਿਆ। ਅੱਜ ਦੀ ਡੇਟ ਦੇ ਵਿੱਚ ਜਿਹੜੀ ਰੀਅਲ GDP ਗਰੋਥ ਹੈਗੀ ਆ ਕੁਆਟਰ ਤੀਜੇ ਦੀ, ਉਹ ਨੈਗੇਟਿਵ ਰਿਪੋਰਟ ਕੀਤੀ ਗਈ ਸੀ। ਮੈਂ ਤੁਹਾਨੂੰ ਇੱਕ ਵਾਰੀ ਫਿਰ ਯਾਦ ਕਰਾ ਦਿਆਂ। ਤੇ ਜਿਹੜੀ ਨਵੰਬਰ ਦੇ ਵਿੱਚ 4236 ਮਕਾਨ ਵਿਕੇ ਆ, ਆਪਾਂ ਹੁਣੇ ਗੱਲ ਕੀਤੀ ਹੈ 4236 ਮਕਾਨ ਵਿਕੇ ਆ। ਪਿਛਲੇ ਸਾਲ 4507 ਵਿਕੇ ਸੀਗੇ। ਜਿਹੜਾ ਹੋਮ ਪ੍ਰਾਈਸ ਇੰਡੈਕਸ ਹੈਗਾ, ਉਹ ਜਿਹੜਾ ਉਹ ਤਕਰੀਬਨ ਉੱਥੇ ਦਾ ਉੱਥੇ ਖੜਾ ਰਿਹਾ, 1,82,179। ਠੀਕ ਹੈ ਜੀ, ਉਹ ਫਲੈਟ ਰਿਹਾ ਪਿਛਲੇ ਸਾਲ ਦੇ ਨਾਲੋਂ। ਤੇ ਮੰਥਲੀ ਬੇਸਿਸ ਉੱਤੇ ਜਿਹੜਾ ਬੈਂਚਮਾਰਕ ਪ੍ਰਾਈਸ ਸੀਗਾ ਉਹ ਐਕਚੁਅਲੀ ਘਟਿਆ। ਮੰਥਲੀ ਬੇਸਿਸ ਤੇ it has come down, that is from October to November। ਠੀਕ ਹੈ, 1.7% ਘਟਿਆ। ਐਡਜਸਟ ਹੋ ਰਹੀਆਂ ਕੀਮਤਾਂ ਜੀ, ਕੀ ਕਰ ਸਕਦੇ ਆ, ਜੋ ਹੈ ਸੋ ਹੈ, ਫੈਕਟ ਫॉर ਫੈਕਟ। ਆਈ ਕੈਨੋਟ ਗਿਵ ਯੂ ਬੈਡ ਰਿਪੋਰਟਿੰਗ। ਜੋ ਸਾਡੇ ਸਾਹਮਣੇ ਆ ਉਹੀ ਤੁਹਾਡੇ ਨਾਲ ਡਿਸਕਸ ਕਰ ਸਕਦੇ ਆ। ਜੇ ਤੁਸੀਂ ਮੈਨੂੰ ਇਹ ਪੁੱਛਦੇ ਹੋ ਕਿ ਜੀ ਪ੍ਰਾਈਸ ਐਂਡ ਰੇਂਜ ਕਿਹੜੀ ਵਿਕੀ ਆ ਸਭ ਤੋਂ ਜ਼ਿਆਦਾ, ਨਵੰਬਰ 2023 ਦੇ ਵਿੱਚ ਜਿਹੜੇ ਮੈਕਸਿਮਮ ਜਿਹੜੇ ਸੇਲਾਂ ਹੋਈਆਂ ਨੇ ਉਹ ਤੁਹਾਡੀਆਂ ਹੋਈਆਂ, ਜੇ ਅਸੀਂ ਟੋਟਲ ਲੈ ਕੇ ਚੱਲਦੇ ਹਾਂ ਸਾਰੇ ਕੰਪੋਜ਼ਿਟ A to Z ਜਿਹੜੇ ਵੀ ਹੈਗੇ ਆ, ਉਹ ਤੁਹਾਡੀਆਂ ਜ਼ਿਆਦਾਤਰ ਹੋਈਆਂ ਕੋਈ 1 ਮਿਲੀਅਨ ਤੋਂ ਲੈ ਕੇ 12.5 ਲੱਖ ਤੱਕ, 1.25 ਤੱਕ, ਸਵਾ ਤੱਕ ਹੋ ਗਿਆ, 1.25 ਮਿਲੀਅਨ ਤੱਕ ਹੋਈਆਂ ਮੈਕਸਿਮਮ ਸੇਲਾਂ ਹੋਈਆਂ ਜੀ। ਉਸ ਤੋਂ ਜਿਹੜਾ ਅਗਲਾ ਨੰਬਰ ਆ, ਉਹ ਸੇਲਾਂ ਹੋਈਆਂ ਜੀ 1.25 ਤੋਂ ਲੈ ਕੇ 1.5 ਮਿਲੀਅਨ ਤੱਕ। ਇਹ ਕੰਪੋਜ਼ਿਟ ਆ, ਠੀਕ ਹੈ ਜੀ। ਸੋ 1 ਮਿਲੀਅਨ ਤੋਂ ਲੈ ਕੇ 15 ਲੱਖ ਤੱਕ ਕੋਈ 6 ਤੇ 4 10 1500 ਮਕਾਨ ਵਿਕੇ ਆ ਅੰਦਾਜ਼ਨ। 4236 ਦੇ ਵਿੱਚ 1500 ਮਕਾਨ ਇਸੇ ਪ੍ਰਾਈਸ ਰੇਂਜ ਵਿਕੇ ਆ। ਜਿਹੜੀ ਨੈਕਸਟ ਹਾਈਐਸਟ ਰੇਂਜ ਗਈ ਆ ਉਹ ਤੁਹਾਡੀ ਗਈ ਹੈ ਜੀ 6 ਤੋਂ 7 ਲੱਖ ਦੇ ਵਿੱਚ, ਠੀਕ ਹੈ ਜੀ। ਸੋ ਜੇ ਅਸੀਂ ਗੱਲ ਕਰੀਏ ਕਿ ਡੀਟੈਚਡ ਕਿਸ ਰੇਂਜ ਜ਼ਿਆਦਾ ਵਿਕੇ ਆ, 1881 ਸੇਲਾਂ ਡੀਟੈਚ ਦੀਆਂ ਹੋਈਆਂ। 1881 ਦੇ ਵਿੱਚੋਂ ਇਹਨਾਂ 1500 ਦੇ ਤਕਰੀਬਨ ਕੀਤੀਆਂ ਨੇ, ਤਕਰੀਬਨ 750 1 ਮਿਲੀਅਨ ਤੋਂ ਲੈ ਕੇ 1.5 ਮਿਲੀਅਨ ਤੱਕ ਦੀਆਂ ਵਿਕੀਆਂ, ਠੀਕ ਹੈ ਜੀ। ਇਹ 750 ਦੇ ਰੇਂਜ ਦੇ ਵਿੱਚ ਹੈਗੀ ਆ। ਉਸ ਤੋਂ ਅੱਗੇ ਪਿਛਲੇ ਤੱਕ ਘੱਟ ਹੀ ਹੈ। 2 ਮਿਲੀਅਨ ਤੋਂ ਉੱਪਰ ਸਿਰਫ 228 ਸੇਲਾਂ ਹੋਈਆਂ ਡੀਟੈਚ ਦੀਆਂ। ਸੈਮੀ 2 ਮਿਲੀਅਨ ਤੋਂ ਉੱਪਰ ਸਿਰਫ 10 ਵਿਕੇ ਆ, ਠੀਕ ਹੈ। ਅਟੈਚ ਰੋ ਟਾਊਨ ਹੋਮ 2 ਮਿਲੀਅਨ ਤੋਂ ਉੱਪਰ ਸਿਰਫ 1 ਵਿਕਿਆ, ਤੇ ਕੰਡੋ ਟਾਊਨ ਹੋਮ 2 ਮਿਲੀਅਨ ਤੋਂ ਉੱਪਰ ਜਿਹੜੇ ਆ 2 ਵਿਕੇ ਆ। ਹੱਦ ਆ ਤੁਹਾਡੀ। 15 ਕੰਡੋ ਅਪਾਰਟਮੈਂਟ ਵਿਕੇ 2 ਮਿਲੀਅਨ ਤੋਂ, ਕਿੱਥੇ ਹੈ ਬਈ ਇਹ? ਹਾਂਜੀ, 44.4% ਜਿਹੜਾ ਸੇਲ ਦਾ ਸ਼ੇਅਰ ਆ ਉਹ ਡੀਟੈਚਡ ਹੋਮਸ ਆ। ਕੰਡੋਮੀਨੀਅਮ ਦਿੰਦੇ ਆ 28.6%। ਸੈਮੀ ਸਿਰਫ 9.5% ਦਾ ਸ਼ੇਅਰ ਆ। ਕਰ ਲਓ ਕਿਉਂ ਨੂੰ ਭੰਡ, ਹਾਂਜੀ। ਸੋ ਦਿਸ ਇਜ਼ ਹਾਊ ਥਿੰਗਸ ਆਰ। ਸਟਰੇਂਜ ਹੈ, ਕਈ ਚੀਜ਼ਾਂ ਤੁਹਾਨੂੰ ਮਤਲਬ ਹੈਰਾਨ ਕਰ ਦਿੰਦੀਆਂ ਕਿ ਯਾਰ ਮਾਰਕੀਟ ਇੱਦਾਂ ਵੀ ਚੱਲਦੀ ਹੈ, ਅਜੇ ਤੱਕ ਸੋਚਿਆ ਨਹੀਂ ਸੀਗਾ। ਇਜ਼ ਦਿਸ ਦਾ ਵੇ ਇਟ ਵਰਕ? ਯੈਸ, ਐਬਸੋਲਿਊਟਲੀ, ਦਿਸ ਹਾਊ ਇਟ ਵਰਕਸ। ਸੋ ਇਹ ਸੇਲਸ ਰੇਂਜ ਜਿਹੜੀ ਹੈਗੀ ਆ, ਹੁਣ ਜੇ ਅਸੀਂ ਸਾਰੇ ਸਾਲ ਦੀ ਗੱਲ ਕਰੀਏ ਕਿ ਜਨਵਰੀ ਤੋਂ ਲੈ ਕੇ ਨਵੰਬਰ ਤੱਕ ਕਿਹੜੇ ਮਕਾਨ ਜ਼ਿਆਦਾ ਵਿਕੇ ਆ, ਤੇ ਡੀਟੇਲਸ ਦੀਆਂ ਕੋਈ 28,006 ਸੇਲਾਂ ਹੋਈਆਂ ਸੋ ਫਾਰ ਨਵੰਬਰ ਤੱਕ, ਤੇ ਟੋਟਲ ਸੇਲਾਂ ਹੋਈਆਂ 62,575। ਮੈਕਸਿਮਮ ਸੇਲਾਂ ਦੀ ਜਿਹੜੀ ਰੇਂਜ ਹੈਗੀ ਆ ਅਗੇਨ 1 ਮਿਲੀਅਨ ਤੋਂ ਲੈ ਕੇ 15 ਲੱਖ ਤੱਕ ਦੀ। 1 ਤੋਂ 12.25 ਕੋਈ 6100 ਮਕਾਨ ਵਿਕੇ ਡੀਟੈਚਡ, ਤੇ 12.25 ਤੋਂ 1.5 5700 ਵਿਕੇ। ਵੈਸੇ ਵੀ ਜੇ ਅਸੀਂ ਦੂਸਰੇ ਪਾਸੇ ਟੋਟਲ ਦੇਖੀਏ ਉੱਥੇ ਵੀ ਹਾਲ ਹੈ। ਸੋ 1 ਮਿਲੀਅਨ ਤੋਂ 1.25 ਮਿਲੀਅਨ ਤੱਕ ਵਿਕੇ ਆ ਕੋਈ 10,524 ਮਕਾਨ, ਤੇ 1.25 ਮਿਲੀਅਨ ਤੋਂ 1.5 ਤੱਕ ਵਿਕੇ ਆ 7,858 ਮਕਾਨ। ਤਕਰੀਬਨ 18,000
ਸੇਲਾਂ ਤਾਂ ਇਹਨਾਂ ਦੀਆਂ ਹੋਈਆਂ 62,000 'ਚ। ਠੀਕ ਹੈ ਜੀ। ਜਿਹੜੀ ਉਸ ਤੋਂ ਨੈਕਸਟ ਹਾਈਐਸਟ ਸੇਲ ਜਿਹੜੀ ਜਾਂਦੀ ਹੈ ਉਹ ਜਾਂਦੀ ਹੈ ਤੁਹਾਡੀ ਉਹੀ 6 ਤੋਂ 7 ਲੱਖ ਦੀ ਰੇਂਜ। ਉਹ ਕੋਈ 68-6900 ਵਿਕੀਆਂ ਨੇ। ਉਸ ਤੋਂ ਅਗਲੀ ਸੇਲ ਜਿਹੜੀ ਜਾਂਦੀ ਹੈ ਉਹ ਜਾਂਦੀ 8 ਤੋਂ 9 ਲੱਖ ਵਾਲੀ, ਸੌਰੀ ਉਹ ਜਾਂਦੀ 9 ਤੋਂ ਮਿਲੀਅਨ ਵਾਲੀ, 6500 ਵਿਕੇ ਹੈ। ਠੀਕ ਹੈ ਜੀ। ਫਿਰ ਆਉਂਦੀ ਹੈ 8 ਤੋਂ 9 ਵਾਲੀ, ਤੀਸਰੀ ਰੇਂਜ ਆ ਗਈ। ਠੀਕ ਹੈ। ਸੋ ਇੱਦਾਂ ਇਹ ਰੇਂਜਾਂ ਦੇ ਵਿੱਚ ਵਿਕਦੇ ਆ। ਬਰੈਂਪਟਨ ਦੀ ਅਸੀਂ ਜੇ ਗੱਲ ਪੀਲ ਰੀਜਨ ਦੀ ਗੱਲ ਕਰੀਏ, ਆਫ ਆਲ ਹੋਮ ਟਾਈਪਸ ਦੇ ਵਿੱਚ ਪੀਲ ਰੀਜਨ ਦੇ ਵਿੱਚ ਇਸ ਮਹੀਨੇ ਨਵੰਬਰ ਦੇ ਵਿੱਚ 728 ਮਕਾਨ ਸੈੱਲ ਹੋਏ। 728 ਦੇ ਵਿੱਚੋਂ 302 ਬਰੈਂਪਟਨ 'ਚ, 49 ਕੈਲੇਡੋਨ ਦੇ ਵਿੱਚ ਤੇ 377 ਮਿਸੀਸਾਗਾ ਦੇ ਵਿੱਚ ਵਿਕੇ। ਐਵਰੇਜ ਪ੍ਰਾਈਸ ਦੀ ਜੇ ਅਸੀਂ ਗੱਲ ਕਰੀਏ ਤੇ ਪੀਲ ਰੀਜਨ ਦਾ ਐਵਰੇਜ ਪ੍ਰਾਈਸ ਗਿਆ ਜੀ 1,31,654। ਮੋਸਟ ਪ੍ਰੋਬੇਬਲੀ ਦਿਸ ਇਜ਼ ਦਾ HPI ਬੈਂਚਮਾਰਕ ਪ੍ਰਾਈਸ। ਬਰੈਂਪਟਨ ਦੇ ਵਿੱਚ ਜਿਹੜਾ ਪ੍ਰਾਈਸ ਗਿਆ $1,02,482। Caledon is highest at $1,506,143. Mississauga is at $993,352। ਇਹ ਜਿਹੜੀ ਹੈ ਮਾਰਕੀਟ ਦੀ ਸਨੈਪਸ਼ਾਟ ਹੈਗੀ ਆ। ਟੋਰਾਂਟੋ ਦੇ ਵਿੱਚ 1607 ਸੇਲਾਂ ਹੋਈਆਂ ਤੇ ਵੈਸਟ ਟੋਰਾਂਟੋ ਦੇ ਵਿੱਚ 413 ਹੋਈਆਂ। ਠੀਕ ਹੈ ਜੀ। ਸੈਂਟਰਲ ਦੇ ਵਿੱਚ 779 ਕੰਡੋਸ। ਟੋਰਾਂਟੋ ਈਸਟ ਦੇ ਵਿੱਚ ਜਿਹੜੇ ਸਕਾਰਬਰੋ ਵੀ ਆ ਜਾਂਦਾ 415 ਸੇਲਾਂ ਹੋਈਆਂ। ਠੀਕ ਹੈ ਜੀ। ਸੋ ਇਹ ਮਾਰਕੀਟ ਸਨੈਪਸ਼ਾਟ ਹੈ। ਟੋਰਾਂਟੋ ਵੈਸਟ ਦੇ ਵਿੱਚ ਜਿਹੜਾ ਐਵਰੇਜ ਪ੍ਰਾਈਸ ਹੈ ਉਹ ਤਕਰੀਬਨ 9.5 ਲੱਖ ਦਾ ਚੱਲ ਰਿਹਾ। ਯਾਰਕ ਰੀਜਨ ਦੇ ਵਿੱਚ ਸਿਰਫ 794 ਸੇਲਾਂ ਹੋਈਆਂ, ਜਿਹਦੇ 'ਚੋਂ ਵਾਨ 205, ਰਿਚਮੰਡ ਹਿੱਲ 139, ਮਾਰਕਮ 207। ਇਹ ਹਾਈਐਸਟ ਸੈਲਿੰਗ ਏਰੀਆਜ਼ ਨੇ ਜੀ ਯਾਰਕ ਰੀਜਨ ਦੇ। ਠੀਕ ਹੈ ਜੀ। ਸੋ ਇਹਨਾਂ ਦੇ ਵਿੱਚ ਜੇ ਅਸੀਂ ਗੱਲ ਕਰੀਏ ਕਿ ਸੇਲਸ ਟੂ ਨਿਊ ਲਿਸਟਿੰਗ ਟ੍ਰੈਂਡ ਕੀ ਚੱਲ ਰਿਹਾ ਹੈ, ਤੇ ਪੀਲ ਰੀਜਨ ਦੇ ਵਿੱਚ ਹੈਗਾ ਜੀ 45% ਦੇ ਨੇੜੇ। ਜੇ ਨਵੰਬਰ 'ਚ 100 ਮਕਾਨ ਆਏ ਹੈ ਤਾਂ 45 ਵਿਕ ਗਏ ਹੈ। ਬਰੈਂਪਟਨ ਦੇ ਵਿੱਚ ਹੈਗਾ ਜੀ 44.4, 36.2 ਰੇਟ ਹੈਗਾ ਜੀ ਕੈਲੇਡੋਨ ਦੇ ਵਿੱਚ, 46.8 ਹੈਗਾ ਜੀ ਮਿਸੀਸਾਗਾ ਦੇ ਵਿੱਚ। ਯਾਰਕ ਰੀਜਨ ਦੇ ਵਿੱਚ ਜੇ ਅਸੀਂ ਗੱਲ ਕਰੀਏ ਵਾਨ ਦੀ ਤੇ 45%, ਨਿਊ ਮਾਰਕੀਟ ਦੀ 48.8%, ਰਿਚਮੰਡ ਹਿੱਲ 44.7%, ਮਾਰਕਮ 53.5% ਤੇ ਅਰੋਰਾ 53.7%। ਡਰਹਮ ਰੀਜਨ ਓਵਰਆਲ ਜਿਹੜਾ 51.4% ਤੇ ਹੈਗਾ। ਤੇ ਟੋਰਾਂਟੋ ਜਿਹੜਾ 44.9%, ਮੋਰ ਔਰ ਲੈਸ 44-45 ਦੇ ਆਸ-ਪਾਸ ਇਹ ਨੰਬਰ ਜਿਹੜੇ ਹੈ ਇਹ ਸਾਈਕਲ ਕਰ ਰਹੇ। ਤੁਹਾਨੂੰ ਇਸ ਤੋਂ ਇਲਾਵਾ ਕੋਈ ਜ਼ਿਆਦਾ ਰਿਪੋਰਟਿੰਗ ਚਾਹੀਦੀ ਹੋਏ ਤਾਂ ਤੁਸੀਂ ਮੇਰੇ ਨਾਲ ਫੋਨ 'ਤੇ ਕਾਲ ਕਰ ਲਿਓ ਐਂਡ ਆਈ ਵੁੱਡ ਬੀ ਐਕਸਟ੍ਰੀਮਲੀ ਡਿਲਾਈਟਿਡ ਟੂ ਸ਼ੇਅਰ ਦਾ ਇਨਫੋਰਮੇਸ਼ਨ। ਜਾਂਦੇ ਮੈਂ ਤੁਹਾਡੇ ਨਾਲ ਇੱਕ ਚਾਰਟ ਜਿਹਾ ਹੋਰ ਸ਼ੇਅਰ ਕਰਨਾ ਚਾਹੂੰਗਾ। ਆਈ ਹੋਪ ਆਈ ਹੈਵ a slide for this, so let me find it। ਕਿ ਮੈਂ ਸਮਝਦਾ ਕਿ ਉਹ ਸਲਾਈਡ ਚੰਗੀ ਆ, ਤੁਸੀਂ ਇਹਨੂੰ ਜ਼ੂਮ ਤੇ ਦੇਖਿਓ ਜੀ। ਇਹ ਨਵੰਬਰ 2022 ਤੋਂ ਲੈ ਕੇ ਹੁਣ ਤੱਕ ਦੀ ਇਨਫੋਰਮੇਸ਼ਨ ਹੈ। ਤੁਸੀਂ ਦੇਖ ਲਓ ਕਿ ਨਵੰਬਰ 2022 'ਚ ਵੀ 2.3% ਡ੍ਰੌਪ ਆਇਆ ਸੀਗਾ। ਦਸੰਬਰ 0.9% ਵਧਿਆ ਸੀਗਾ। ਜਨਵਰੀ 'ਚ 2.4 ਉੱਪਰ ਗਈਆਂ ਸੀਗੀਆਂ ਸੇਲਾਂ, ਤੇ ਫਿਰ ਉਸ ਤੋਂ ਬਾਅਦ ਜੂਨ ਤੋਂ ਬਾਅਦ ਥੱਲੇ ਤੇ ਨਵੰਬਰ ਦੇ ਵਿੱਚ ਜਿਹੜਾ ਇਹ 1.7% ਉੱਪਰ ਗਈਆਂ ਨੰਬਰ ਆਫ ਸੇਲਸ ਨੰਬਰ 2023 ਦੇ ਵਿੱਚ। ਠੀਕ ਹੈ ਨਾ ਜੀ। ਤੇ ਤੁਸੀਂ ਦੇਖੋ ਨਵੀਆਂ ਲਿਸਟਿੰਗਾਂ ਜਿਹੜੀਆਂ ਨੇ ਨਵੰਬਰ 22 ਤੋਂ ਘਟਦੀਆਂ 2023 ਦੇ ਅਪ੍ਰੈਲ ਤੱਕ ਘਟਦੀਆਂ ਗਈਆਂ। ਉਸ ਤੋਂ ਬਾਅਦ ਇਹ ਲਗਾਤਾਰ ਵੱਧਦੀਆਂ ਗਈਆਂ ਕਿਉਂਕਿ ਰੇਟਾਂ ਦੇ ਅਸਰ ਜਿਹੜੇ ਆ ਉਹ ਜ਼ਿਆਦਾ ਪੈਣੇ ਸ਼ੁਰੂ ਹੋਏ। ਲੋਕਾਂ ਨੇ ਪਹਿਲਾਂ ਲਿਸਟਿੰਗਾਂ ਨਹੀਂ ਕੀਤੀਆਂ, ਫਿਰ ਕਰਨੇ ਸ਼ੁਰੂ ਕਰ ਦਿੱਤੀਆਂ।
ਤੇ ਉਸ ਤੋਂ ਇਲਾਵਾ ਐਵਰੇਜ ਪ੍ਰਾਈਸ ਦੇ ਵਿੱਚ ਜਿਹੜੇ ਤੁਸੀਂ ਚੇਂਜ ਦੇਖੋਗੇ ਨਵੰਬਰ ਦਸੰਬਰ 2022 ਚ ਰੇਟ ਵਧ ਰਹੇ ਸੀਗੇ, ਜਨਵਰੀ ਫਰਵਰੀ 'ਚ ਘਟਣੇ ਸ਼ੁਰੂ ਹੋਏ, ਫਿਰ ਮਾਰਚ ਅਪ੍ਰੈਲ ਮਈ ਜੂਨ ਫਿਰ ਵਧੇ, ਉਸ ਤੋਂ ਬਾਅਦ ਜੁਲਾਈ ਅਗਸਤ ਸਤੰਬਰ 'ਚ ਘਟੇ, ਅਕਤੂਬਰ ਥੋੜ੍ਹਾ ਪੁਸ਼ ਲਿਆ ਹਲਕਾ ਜਿਹਾ, ਫਿਰ 2.2% ਘਟੇ ਆ। ਸੋ ਜਿਹੜਾ MLS HPI ਪ੍ਰਾਈਸ ਹੈਗਾ ਉਹ ਵੀ ਦੇਖੋ ਕੰਸਿਸਟੈਂਟ ਚੱਲ ਰਿਹਾ। ਨਵੰਬਰ ਦਸੰਬਰ ਜਨਵਰੀ ਤੇ ਫਰਵਰੀ ਪਿਛਲੇ ਸਾਲ, ਮਤਲਬ ਜਨਵਰੀ ਫਰਵਰੀ ਤਾਂ 2023 ਦੇ ਹੈ, ਨਵੰਬਰ ਦਸੰਬਰ ਜਿਹੜੇ ਹੈ ਉਹ ਪਿਛਲੇ ਸਾਲ ਦੇ ਘਟਦੇ ਗਏ ਆ। ਫਿਰ HPI ਵਧਿਆ ਮਾਰਚ ਤੋਂ ਲੈ ਕੇ ਜੁਲਾਈ ਤੱਕ, ਫਿਰ ਅਗਸਤ ਤੋਂ ਬਾਅਦ ਫਿਰ ਥੱਲੇ ਆਉਣਾ ਸ਼ੁਰੂ ਹੋ ਗਿਆ। ਸੋ ਇਹ ਰਿਪੋਰਟ ਜਿਹੜੀ ਹੈ ਬੜਾ ਕੁਝ ਦੱਸਦੀ ਹੈ ਕਿ ਹਾਊ ਦਾ ਮਾਰਕੀਟ ਇਜ਼ ਮੂਵਿੰਗ, ਅੱਗੇ ਵੀ ਇਹ ਕਿੱਦਾਂ ਜਾਊਗੀ, ਇਹਦੇ ਬਾਰੇ ਵੀ ਜਿਹੜੇ ਅੰਦਾਜ਼ੇ ਤੁਸੀਂ ਬੈਸਟ ਲਗਾ ਸਕਦੇ ਹੋ ਜੀ। ਹੁਣ ਅਸੀਂ ਤੁਹਾਡੇ ਤੋਂ ਆਗਿਆ ਜ਼ਰੂਰ ਲੈਣੀ ਚਾਹਾਂਗੇ। ਇਸ ਵਕਤ ਤੁਸੀਂ ਸਾਡੇ ਨਾਲ ਕੋਈ ਗੱਲਬਾਤ ਸ਼ੇਅਰ ਕਰਨੀ ਹੈ ਜੀ ਸਦਕੇ ਸਾਨੂੰ ਤੁਸੀਂ ਕਾਲ ਕਰ ਸਕਦੇ ਹੋ, ਆਫ ਦਾ ਏਅਰ ਕਰਨੀ ਹੈ ਤਾਂ 647 333 2273 ਤੇ ਕਾਲ ਕਰ ਲਿਓ। ਅਸੀਂ ਆਪਣੇ ਸਪੋਂਸਰ ਦਾ ਇੱਕ ਵਾਰੀ ਨਾਮ ਫਿਰ ਤੁਹਾਡੇ ਅੱਗੇ ਲੈਣਾ ਚਾਹਾਂਗੇ। ਤੁਸੀਂ ਜੇ ਤੁਹਾਨੂੰ ਕੋਈ ਸਰਵਿਸ ਚਾਹੀਦੀ ਹੈ ਇਮੀਗ੍ਰੇਸ਼ਨ ਦੀ, 4-ਵੇ ਇਮੀਗ੍ਰੇਸ਼ਨ ਤੇ ਗੁਰਲੀਨ ਔਜਲਾ ਨੂੰ ਕਾਲ ਕਰੋ ਜੀ 6474658894। ਸਰਬਜੀਤ ਲਈ ਤੁਸੀਂ ਕੋਈ ਇੰਸ਼ੋਰੈਂਸ ਦਾ ਕੰਮ ਹੈਗਾ, ਇਹ ਵੈਸੇ ਰੀਅਲ estate ਦਾ ਵੀ ਕੰਮ ਕਰਦੇ ਹੈ, ਤੁਸੀਂ ਇਹਨਾਂ ਨਾਲ ਰੀਅਲ estate ਦੀ ਗੱਲ ਕਰਨੀ ਚਾਹੁੰਦਾ ਬੇਸ਼ੱਕ ਕਰ ਸਕਦੇ ਹੋ। 416 879 3039। ਅੰਮ੍ਰਿਤਪਾਲ ਸੁਰਾ ਐਬਸਫੋਰਡ BC ਤੋਂ ਕੰਮ ਕਰਦੇ ਆ ਜੀ, ਤੇ ਇਹਨਾਂ ਦਾ ਜਿਹੜਾ ਫੋਨ ਨੰਬਰ ਹੈਗਾ 7789991531। ਮਿਸਟਰ ਅਕਬਰ ਵਾਰਿਸ ਕੈਨੇਡੀਅਨ ਸੇਫਟੀ ਟ੍ਰੇਨਰਸ ਨੇ ਜੀ, 4163719849। ਇਹਨਾਂ ਨੂੰ ਤੁਸੀਂ ਉੱਥੇ ਰੀਚ ਕਰ ਸਕਦੇ ਹੋ। ਪ੍ਰੋਗਰਾਮ ਅਸੀਂ ਥੋੜ੍ਹਾ ਉੱਪਰ ਲੈ ਗਏ ਹਾਂ ਆਪਣੇ ਨਿਰਧਾਰਿਤ ਟਾਈਮ ਤੋਂ, ਮਾਫੀ ਮੰਗਦੇ ਹਾਂ। ਜਾਣ ਤੋਂ ਪਹਿਲਾਂ ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਨਾਲ ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਜੀ ਕੋਈ ਉਸ ਅਕਾਲ ਪੁਰਖ ਦੇ ਹੁਕਮ ਅਨੁਸਾਰ ਗਵਾ ਲਿਆ ਜੀ, ਅਸੀਂ ਉਹਨਾਂ ਨਾਲ ਹਮਦਰਦੀ ਰੱਖਦੇ ਹਾਂ, ਉਹਨਾਂ ਦੇ ਦੁੱਖ 'ਚ ਸ਼ਰੀਕ ਹਾਂ। ਅਸੀਂ ਆਪਣੇ ਦਿਲੋਂ ਤੁਹਾਨੂੰ ਸ਼ਰਧਾਂਜਲੀਆਂ ਭੇਜਦੇ ਹਾਂ ਉਹਨਾਂ ਵਿਛੜੀਆਂ ਰੂਹਾਂ ਵਾਸਤੇ। ਪਰਮਾਤਮਾ ਉਹਨਾਂ ਨੂੰ ਸ਼ਾਂਤੀ ਬਖਸ਼ੇ, ਆਪਣੇ ਚਰਨੀ ਨਿਵਾਸ ਬਖਸ਼ੇ ਤੇ ਤੁਹਾਨੂੰ ਇਸ ਸਦਮੇ ਤੋਂ ਉੱਭਰਨ ਦੀ ਤਾਕਤ ਬਖਸ਼ੇ। ਆਗਿਆ ਦਿਓ ਜੀ, ਕੱਲ੍ਹ ਅਸੀਂ ਤੁਹਾਨੂੰ ਫੇਰ ਮਿਲਾਂਗੇ ਅੰਮ੍ਰਿਤਸੁਰਾ ਸਾਹਿਬ ਦੇ ਨਾਲ। ਕੱਲ੍ਹ ਵੀਰਵਾਰ ਆ ਤੇ ਉਹ ਸਾਡੇ ਨਾਲ ਐਬਟਸਫੋਰਡ BC ਦੀ ਗੱਲਬਾਤ ਸਾਂਝੀ ਕਰਨਗੇ। ਜੁੜੇ ਰਿਹਾ ਕਰੋ PC24 RE ਨਾਲ। ਸਾਨੂੰ ਤੁਸੀਂ IPTV ਤੇ ਫਿਲਹਾਲ ਵੌਇਸ ਆਫ ਰੀਅਲ estate ਦੇ ਦੇਖ ਸਕਦੇ ਹੋ। ਕਹਿੰਦੇ ਜੀ PC24 RE ਨੂੰ ਪੋਪੂਲੇਟ ਹੁੰਦੇ 3-4 ਮਹੀਨੇ ਲੱਗ ਜਾਂਦੇ, ਸੋ ਅਸੀਂ ਵੇਟ ਕਰ ਰਹੇ, ਦੈਟਸ ਓਕੇ। ਤੇ ਨੋਟ ਏ ਰਸ਼। ਸਾਡੇ ਪ੍ਰੋਗਰਾਮ ਤੁਸੀਂ ਕੋਈ ਰਾਏ ਸਾਂਝੀ ਕਰਨੀ ਹੈ, ਕੋਈ ਆਪਣੀ ਜਿਹੜੀ ਤੁਹਾਡੇ ਐਮਪਲੋਇਰ ਤੁਹਾਨੂੰ ਤਨਖਾਹ ਨਹੀਂ ਪੇ ਕਰਦੇ, ਸਾਨੂੰ ਤੁਸੀਂ ਕਾਲ ਕਰ ਲਓ, ਪਰ ਸਾਨੂੰ ਪ੍ਰੂਫ ਚਾਹੀਦਾ ਹੋਊਗਾ ਕਿ ਤੁਸੀਂ ਉਹਨਾਂ ਨਾਲ ਕਮਿਊਨੀਕੇਟ ਕੀਤਾ ਕਿ ਨਹੀਂ ਕੀਤਾ। ਅਸੀਂ ਗਲਤ ਖਬਰ ਜਾਂ ਸੁਣੀ ਸੁਣਾਈ ਖਬਰ ਨੂੰ ਨਹੀਂ ਫੈਲਾਉਣਾ ਚਾਹੁੰਦੇ। ਤੁਸੀਂ ਸਾਨੂੰ ਦੱਸੋ ਕਿ ਤੁਹਾਡਾ ਕੀ ਕਮਿਊਨੀਕੇਸ਼ਨ ਹੈਗਾ। ਅਸੀਂ ਇਹ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਅਸੀਂ ਐਮਪਲੋਇਰ ਦਾ ਨਾਮ ਜਿਹੜਾ ਉਹ ਬਲੈਕ ਕਰਕੇ ਰੱਖਾਂਗੇ, ਨਹੀਂ ਉਹਦੇ ਬਾਰੇ ਗੱਲ ਨਹੀਂ ਕਰਾਂਗੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਐਮਪਲੋਇਰ ਨੂੰ ਵੀ ਮਿਲੀਏ ਅਤੇ ਉਹਨਾਂ ਨਾਲ ਗੱਲ ਕਰੀਏ ਕਿ ਭਾਈ ਇਹ ਕੀ ਮਸਲਾ ਹੈਗਾ, ਕਿਉਂਕਿ ਦੋਨੇ ਪੱਖਾਂ ਨੂੰ ਸੁਣਨਾ ਬੜਾ ਜ਼ਰੂਰੀ ਹੋ ਜਾਂਦਾ। ਉਸ ਸਾਡੇ ਨਾਲ ਗੱਲ ਕਰ ਸਕਦੇ ਹੋ। ਅਤੇ ਕੋਈ ਵੀ ਤੁਸੀਂ ਆਪਣੀ ਸੋਚ ਸਾਂਝੀ ਕਰਨੀ ਹੈ, ਕਿਰਪਾ ਕਰਕੇ ਓਪਨ ਪਲੇਟਫਾਰਮ ਹੈ, ਅਸੀਂ ਤੁਹਾਨੂੰ ਦਿਲੋਂ ਸੱਦਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੱਲ੍ਹ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।